मेरे नाल इहे मुंडे भी मुड़े जी जिन्हां दे घर भी वेख गए, जिन्हां दे माँ प्यो भी गुरुद्वारे बैठे सी, इहो जिहे मुंडे मेरे नाल मुड़े जी वीरे, जिन्हां ने 70-70 लख रुपया भी पट के आए जी मेरे नाल मुंडे, इहो जिहे मुंडे जिन्हां ने 60-60 लख रुपया लाया केस अंदर लड़े जी, महंगे तो महंगे वकील कीते जी उन्होंने, बेचारे की जमीन भी वेखी तो बने रहा भी कख नहीं गई, तो खीरी एक वापस आना पाया जी, उसे कुछ नहीं बने, जज ने थोड़े कागज वेखे सारा कुछ सही थी जी, कागज कुछ वे सू जज ने एको गल आखी भी थोड़ा वे प्रेजीडेंट ने मतलब एक गल बयान दता भी साढ़े इंडिया कोई खतरा नहीं गया भी तुम अरे देश वापस जाओ, फिर सू उन्होंने डिपोर्ट कर लिया। किसी तरह का टॉर्चर भी किया जाता उतों की पुलिस वालों उत्थे जी, मतलब जो अभी गए थोड़ा जहा मतलब चली जाता है बंदा बहुत ज्यादा कंट पी जाती थी उदो सानू उन्होंने मतलब ऊँ तो लगते ही दिन उत्थे ला लो कोई किसी घंटे लगते ही चौंकी के किसी वो तो देख दो दिन लाते सानू उस दिन लगे सत ही चौंकी के चौंकी सत्त दिन अभी रहे जी, सत्त दिन अभी एक साल ला लो पानी के सिर पर कटे जी, एक पानी एक बिस्तरा डब्बी के सिर पर, क्योंकि 20 बंदे का रूम होंगे उन्होंने 40 बंदे दाड़े थे, जो कोई बैठा तो बैठा ही जो पैगा ही पैगा जी, आ सिस्टम होता जी। उत्थे ये भी सुनने दे विच आया कि अगे कई बार जिहड़े हैगे उत्थे गैंग्स बने होंदे जिहड़े लुट लैंदे आ जंगलां दे विच, ते ओ उस तरह का भी कोई थोनू कोई गैंग उत्थे मिलिया उस दौरान? हाँ जी, वह भी होंगे जी, वह की होंगे जो अपना डौंकर मिल कोई अपन मिल जाते जी अंदर माफिया मिल जाता जी, उसे वो की होंगे जी अपन कहें भी जो हैगा तुम कढ़ दो जी, हूँ जो अपना जो अपने को तलाशी लेंगे सारी फिर मतलब बैग बुग सारी अपनी तलाशी लेंगे, जो कोई 100 किसी को डालर हो किसी को 50 डालर हो सारा कुछ ला जाते जी, कर जे कोई ज्यादा उन्होंने ना कोई करता ही कोई मतलब बहस तुसियां करता फिर गोली मार देंगे जी, वो नहीं वेखते जी। हाँ जी, वो उन्हों का कुछ नहीं होंगे जी, उन्होंने इन्होंने गलों का कोई मैटर नहीं उन्होंने वास्ते जी, उन्होंने बंद की कोई वैल्यू नहीं, उसे पैसे की वैल्यू जी, टॉर्चर कर दिमागी टॉर्चर करता जी बंद जेल के। मान लो जो कोई उत्थे किसी नूं कोई डॉक्टर की जरूरत है, कोई मैडिकल सहूलत का की उत्थे इंतजाम सी? उत्थे मैडिकल सहूलत जी, जो मान लो कोई बीमार हों कोई भी बंदा बीमार हों की होंगे सिस्टम, अज तुम मतलब बीमार हो गई तुम्हें बुखार आ जा कुछ भी है, उन्होंने की कहना जी अपनी मतलब उन्होंने रिक्वेस्ट लिख के पाओ जी, पहला आप रिक्वेस्ट पानी है जी, अंदर एक बॉक्स लग्या हों उन्होंने एक डॉक्टर का लग्या हों एक इमीग्रेशन का, मतलब अड्ड बॉक्स लगे होंगे 3-4 जी, वो बॉक्स में आप पाने जी रिक्वेस्ट पानी है, उन्होंने रात को कढ़ के लेके जानी जी, रात को कढ़ के लेके जानी वो अपन अगले दिन सदन के या रात को 12-1 बजे सदन के, क्योंकि बंदा इस टाइम बीमार आई उन्होंने दवाई अगले दिन देनी जी, उन्होंने कोई फील नहीं है, जो कोई ज्यादा हूँ अंदर मुंडे ने कहे दर्द भी उठ खड़ता पथरी का ही, वो फिर कि सारे रल के रौला पाते थे फिर करे जाके बंद चक दे जी, जे बंद लैके भी जाना उन्होंने पहला पूरी हथकड़ियां लाने जी, पहला ढिड में हथकड़ी लाने बाहों ला के जी, इतों फिर लत्तों हथकड़ियां ला के फिर बंद लैके जाने, एक तो बंद दर्द ना पहले ही बहुत दुखी होंगे जी, उसे कोई भी किसी प्रकार की कोई कुछ भी होंगे जी अंदर, मतलब कोई सुनवाई नहीं जी उत्थे, जो जो कोई निकल जाता जी टाइम ना तो सब कुछ सही है जी, जो कोई फस जाता जी फिर उस सब कुछ माड़ा ही होना जी। सत श्री अकाल, तुसी देख रहे हो चैनल शब्द ते मैं हाँ आकांक्षा। अज दे इस एपीसोड दे विच असी तुहानू मुखातिब करावांगे पवनदीप सिंह जो पिंड रामियाणा दे रहन वाले ने डिस्ट्रिक्ट फरीदकोट, ते गल करांगे इन्हां दे नाल कि जो अज दी पीढ़ी है नौजवान पीढ़ी है बाहर जाण दे लई बहुत एक्साइटेड है उत्सुक है, क्योंकि साडे देश दे विच रुजगार दे घट माध्यम ने, जो नवी पीढ़ी है उन्हां नूं ज़्यादा रुजगार दे इत्थे मौके नहीं मिलते हैं, तो वह फॉरन कंट्रीज़ दे वल अपना रुझान रखते हैं ज़्यादातर, USA कैनेडा ऑस्ट्रेलिया या होर जिन्नियां भी कंट्रीज़ ने। पवनदीप भी उन्हां दे विच्चों एक सन जिन्हां ने सुपना देखिया सी बाहर जाके सैटल होण दा, पर जाण दा जिहड़ा तरीका उन्हां दा सी डोंकी लगा के वह USA गए, डोंकी कहिंदे ने जो इलीगल वे दे नाल हज़ारों पंजाब दे नौजवान जिहड़े लोक हन ओह बाहरले देशां वल जांदे ने, ज़्यादातर जो डोंकी है USA वल लगाई जांदी है। तां पवनदीप दी वापसी जिहड़ी है जुलाई दे विच होई है इसे साल 2019 दे विच, इह USA गए सन, ते सारी गलबात करदे आं क्योंकि काफ़ी इहनां दे लई जोखिम भरिया रहा इन्हों का जोड़ा सफ़र सीगा USA जाण का, तो सारी गलबात इन्हों के नाल करते हैं। बहुत बहुत स्वागत है पवनदीप, तुसी सारा साढ़े नाल सांझा करो कि किस तरह तुसी डोंकी लगा के USA गए, तो क्यों तुसी डोंकी ही रास्ता क्यों चुनिया, हालांकि सुनन दे विच आया कि काफ़ी जोड़ा है खतरनाक इनू मन्या जांदा है
जान धड़ की बाजी जी है दे विच लग जाती इंसान की, तो यही रास्ता क्यों तुसी चुनिया जान दा? मैं जी 2019 विच गया सीगा जी फरवरी महीने जी, तो ये रास्ता इस करके क्योंकि पहला मेरे यार दोस्त भी गए सी, कुछ रिश्तेदार भी गए सी, जिवें जिवें उन्होंने दस्या जी सारा कुछ भी जिवें जिवें वो गए रास्ते जंगलों मेरी सारा भी, क्योंकि यही रास्ता जी एक थोड़ा डायरेक्ट रास्ता थोड़ा महंगा ज़्यादा जी, पर उदों थोड़ा जिहा सख्ताई चली जाती इस करके सानूं डोंगी विच जाना पिया जी। उस तो बाद जी अगे साडी डोंगी शुरू हुई दिल्ली तों गए जी असीं, उदों अगे साडी डोंगी शुरू हो जाती है, बाकी सारी गल्लबात जिवें तुसीं पुछोगे। ਤਾਂ ਤੁਸੀਂ ਕਿੱਥੋਂ ਸ਼ੁਰੂਆਤ ਤੁਹਾਡੀ ਹੋਈ ਇਸ ਸਫ਼ਰ ਦੀ? ਮੇਰੀ ਦਿੱਲੀ ਤੋਂ ਸ਼ੁਰੂ ਹੋਈ ਸ਼ੁਰੂਆਤ, ਠੀਕ ਹੈ, ਦਿੱਲੀ ਤੋਂ ਇਕਵਾਡੋਰ ਲੈ ਕੇ ਗਈ, ਉਦੋਂ ਅੱਗੇ ਅਲੱਗ ਅਲੱਗ ਕੰਟਰੀਆਂ 'ਚ ਲੈ ਕੇ ਜਾਂਦੇ ਜੀ ਇਹ, ਸ਼ਿਪਾਂ ਰਾਹੀਂ ਲੈ ਕੇ ਜਾਂਦੇ, ਜੰਗਲਾਂ ਰਾਹੀਂ ਲੈ ਕੇ ਜਾਂਦੇ ਜੀ, ਬੱਸਾਂ ਰਾਹੀਂ ਵੀ ਲੈ ਕੇ ਜਾਂਦੇ ਜੀ, ਸਾਰੇ ਰਸਤਿਆਂ ਰਾਹੀਂ ਲੈ ਕੇ ਜਾਂਦੇ ਜੀ ਅੱਗੇ ਦੀ ਅੱਗੇ ਜੀ, ਫਿਰ ਮੈਕਸੀਕੋ ਜਾ ਕੇ ਜੀ ਆਪਾਂ ਨੂੰ ਅਖੀਰਲਾ ਬਾਰਡਰ ਟੱਪਣਾ ਪੈਂਦਾ ਜੀ ਅਮੈਰੀਕਾ ਟੱਪਦੇ। ਤਾਂ ਜਿਹੜਾ ਮੈਕਸੀਕੋ ਤੱਕ ਪਹੁੰਚਣ ਦਾ ਜਿਹੜਾ ਸਾਰਾ ਸਫ਼ਰ ਹੈ ਉਹ ਕਿੰਨਾ ਕੁ ਮੁਸ਼ਕਿਲ ਰਿਹਾ ਜਾਂ ਕਿੰਨਾ ਕੁ ਸਮਾਂ ਤੁਹਾਨੂੰ ਲੱਗਿਆ ਜਾਂ ਕਿਸ ਕਿਸ ਤੁਹਾਨੂੰ ਔਕੜਾਂ ਤੋਂ ਮਤਲਬ ਗੁਜ਼ਰਨਾ ਪਿਆ, ਇਹ ਵੀ ਤੁਸੀਂ ਸਾਰਾ ਸਾਂਝਾ ਕਰੋ। ਰਸਤਾ ਮੈਡਮ ਜੀ ਬਹੁਤ ਔਖਾ ਜੀ ਉਹ, ਜਦੋਂ ਆਪਾਂ ਜਾਂਦੇ ਹਾਂ ਜੀ ਇੱਥੋਂ ਇਕਵਾਡੋਰ ਜਾਂਦੇ ਜੀ, ਇਕਵਾਡੋਰ ਤੱਕ ਆਪਣਾ ਫਲਾਈਟ ਦਾ ਰਸਤਾ ਹੁੰਦਾ ਜੀ, ਉਦੋਂ ਅੱਗੇ ਜੀ ਆਪਣਾ ਜੰਗਲਾਂ ਵਿੱਚ ਰਸਤਾ ਸ਼ੁਰੂ ਹੋ ਜਾਂਦਾ ਜੀ, ਉਸ ਤੋਂ ਅੱਗੇ ਜੀ ਫਿਰ ਆਪਣਾ ਸ਼ਿਪਾਂ ਰਾਹੀਂ ਸ਼ੁਰੂ ਹੋ ਜਾਂਦਾ ਜੀ, ਬੱਸਾਂ ਰਾਹੀਂ, ਕਿਉਂਕਿ ਬਹੁਤ ਸਾਰਾ ਰਸਤਾ ਹੀ ਬਹੁਤ ਔਕੜ ਭਰਿਆ ਰਸਤਾ ਜੀ, ਬਾਕੀ ਭੁੱਖੇ ਵੀ ਰਹਿਣਾ ਪੈਂਦਾ ਜੀ, ਡੋਂਕੀ ਲਾਉਣ ਦੇ ਵਿੱਚ ਜੀ ਸਾਰਾ ਕੁਛ ਕਰਨਾ ਪੈਂਦਾ ਜੀ, ਬਹੁਤ ਔਕੜਾਂ ਜਾਣੀਆਂ ਪੈਂਦੀਆਂ, ਲਾਸ਼ਾਂ ਵੀ ਦੇਖਣੀਆਂ ਪੈਂਦੀਆਂ, ਸਭ ਕੁਝ ਦੇਖਣਾ ਪੈਂਦਾ ਜੀ, ਪਰ ਆਪਣਾ ਉਦੋਂ ਇੱਕ ਮਕਸਦ ਹੁੰਦਾ ਜੀ ਮੈਂ USA ਪਹੁੰਚਣਾ ਜੀ, ਕਿਉਂਕਿ ਉੱਥੇ ਜਾ ਕੇ ਬੰਦਾ ਸਭ ਭੁੱਲ ਜਾਂਦਾ ਜੀ ਇਹਨਾਂ ਗੱਲਾਂ ਨੂੰ, ਕਿਉਂਕਿ ਬੰਦਾ ਬਾਹਰ ਨਿਕਲ ਜਾਂਦਾ, ਪਰ ਸਾਡੀ ਥੋੜ੍ਹੀ ਜਿਹੀ ਕਿਸਮਤ ਮਾੜੀ ਲਾ ਲਓ ਜੀ, ਸਾਨੂੰ ਵਾਪਸ ਆਉਣਾ ਪਿਆ ਜੀ ਸਖਤਾਈ ਕਰਨੀ। ਤਾਂ ਤੁਸੀਂ ਜਦੋਂ ਗਏ ਸੀ ਤਾਂ ਤੁਹਾਡੇ ਨਾਲ ਕੋਈ ਗਰੁੱਪ ਸੀ ਜਾਂ ਤੁਸੀਂ ਇਕੱਲੇ ਗਏ ਸੀ, ਜਾਂ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਏਰੀਏ 'ਚੋਂ ਕਿੰਨੇ ਹੋਰ ਤੁਹਾਡੇ ਨਾਲ ਲੋਕ ਗਏ ਸੀ? ਮੈਂ ਜੀ ਪਿੰਡੋਂ ਇਕੱਲਾ ਗਿਆ ਸੀਗਾ ਜੀ, ਦਿੱਲੀ ਤੋਂ ਅੱਗੇ ਮੇਰੇ ਨਾਲ ਮੁੰਡੇ ਰਲ ਗਏ ਜੀ, ਕੋਈ 7-8 ਮੁੰਡੇ ਰਲ ਗਏ ਜੀ, ਉੱਥੋਂ ਅਸੀਂ ਇਕੱਠੇ ਗਏ ਜੀ, ਉਦੋਂ ਅੱਗੇ ਦੀ ਅੱਗੇ ਆਪਣਾ ਗਰੁੱਪ ਗਰੁੱਪ ਦੀ ਗਰੁੱਪ ਕਣੀਆਂ ਦੀਆਂ ਜੁੜੀਆਂ ਹੁੰਦੀਆਂ ਇਹਨਾਂ ਦੀਆਂ ਨੌਕਰਾਂ ਦੀਆਂ ਜੀ, ਅੱਗੇ ਅੱਗੇ ਮੁੰਡੇ ਜੁੜੀ ਜਾਂਦੇ ਜੀ, ਹੋਰ ਜਿਵੇਂ ਲਾ ਲਓ ਹਰਿਆਣੇ ਦੇ ਮੁੰਡੇ ਜੁੜ ਗਏ ਆਪਣੇ ਪੰਜਾਬ ਦੇ, ਸਾਡੇ ਏਰੀਏ ਦਾ ਕੋਈ ਮੁੰਡਾ ਨਹੀਂ ਸੀਗਾ ਜੀ, ਜ਼ਿਆਦਾਤਰ ਮੁੰਡੇ ਜਲੰਧਰ ਸਾਈਡ ਦੇ ਸੀਗੇ ਜੀ, ਜਾਂ ਅੰਮ੍ਰਿਤਸਰ ਸਾਈਡ ਮਾਝੇ ਸਾਈਡ ਦੇ ਆ ਗਏ, ਜਾਂ ਕਰਨਾਲ ਭੇਵਾ ਸਾਈਡ ਇੱਧਰ ਅੰਬਾਲਾ ਸਾਈਡ ਜ਼ਿਆਦਾ ਸੀਗੇ ਜੀ ਹਰਿਆਣੇ ਦੇ ਮੁੰਡੇ ਸੀਗੇ, ਐਂ ਅੱਗੇ ਦੀ ਅੱਗੇ ਬੰਦੇ ਜੁੜੀ ਜਾਂਦੇ ਜੀ, ਵਿਛੜੀ ਜਾਂਦੇ, ਜੁੜੀ ਜਾਂਦੇ, ਵਿਛੜੀ ਜਾਂਦੇ, ਐਂ ਅੱਗੇ ਦੀ ਗਰੁੱਪ ਬਣੀ ਜਾਂਦੇ ਜੀ ਆਪਣੇ, ਜਿਵੇਂ ਜਿਵੇਂ ਕਿਸੇ ਦੀ ਪੇਮੈਂਟ ਕਲੀਅਰ ਹੁੰਦੀ ਉਹ ਅੱਗੇ ਦੀ ਅੱਗੇ ਜਾਈ ਜਾਂਦਾ ਜੀ, ਜਿਵੇਂ ਕੋਈ ਪਿੱਛੇ ਰਹਿ ਜਾਂਦਾ ਜੀ, ਕੋਈ ਅੱਗੇ ਲੰਘ ਜਾਂਦਾ ਜੰਗਲ ਦੇ ਵਿੱਚ ਵੀ ਜੀ, ਐਂ ਅੱਗੇ ਦੀ ਅੱਗੇ ਮਤਲਬ ਰਸਤਾ ਜੇ ਬਣਦਾ ਜਾਂਦਾ ਜੀ। ਤਾਂ ਜੰਗਲਾਂ ਦਾ ਜਿਹੜਾ ਸਫ਼ ਜੰਗਲ ਤੁਸੀਂ ਦੱਸ ਰਹੇ ਹੋ ਤਾਂ ਉਹ ਪੈਦਲ ਸਾਰਾ ਤੁਹਾਨੂੰ ਤੈਅ ਕਰਨਾ ਹੁੰਦਾ, ਜਿਹੜਾ ਜੰਗਲਾਂ ਦੇ ਵਿੱਚੋਂ ਗੁਜ਼ਰਨਾ, ਤਾਂ ਉਹਦੇ ਵਿੱਚ ਕੀ ਸਾਧਨ ਹੁੰਦਾ ਤੁਹਾਨੂੰ ਅੱਗੇ ਪਹੁੰਚਣ ਦਾ? ਉਹਦੇ ਵਿੱਚ ਇਹ ਹੁੰਦਾ ਜੀ, ਚਲੋ ਮੰਨ ਲਓ ਆਪਾਂ ਬਣਾਵਾਂ ਦਾ ਜੰਗਲ ਪਾਰ ਕਰਦੇ ਹਾਂ ਜੀ, ਅਤੇ ਸਾਨੂੰ 6-7 ਦਿਨ ਲੱਗੇ ਸੀਗੇ ਜੀ ਜੰਗਲ ਦੇ ਵਿੱਚ, ਇੱਕ ਰਾਤ ਦੇ ਰਸਤੇ ਵਿੱਚ ਕੈਂਪ ਆਉਂਦਾ ਜੀ ਉਹਨਾਂ ਦਾ, 6-7 ਦਿਨ ਜੰਗਲ, ਹਾਂਜੀ ਹਾਂਜੀ, ਰਸਤੇ ਵਿੱਚ ਇੱਕ ਕੈਂਪ ਆਉਂਦਾ ਜੀ ਆਰਮੀ ਦਾ, ਜਿਹਦੇ ਵਿੱਚ ਆਪਾਂ ਨੂੰ ਰਹਿੰਦੇ ਜੀ, ਉੱਥੇ ਕੰਟਰੀ ਰੋਡ ਮਿਲਦਾ ਜੀ ਆਪਾਂ ਨੂੰ, ਉੱਥੇ ਰੱਖ ਕੇ ਉਦੋਂ ਅੱਗੇ ਆਪਾਂ ਨੂੰ ਉੱਥੋਂ ਦੀ ਆਰਮੀ ਹੁੰਦੀ ਹੈ, ਹਾਂਜੀ ਉੱਥੋਂ ਦੀ ਆਰਮੀ ਹੁੰਦੀ ਹੈ ਜੀ, ਹਰੇਕ ਦੇਸ਼ ਦੇ ਵਿੱਚ ਆਪਾਂ ਨੂੰ ਕੈਂਪ ਲਾਉਣਾ ਪੈਂਦਾ ਜੀ, ਮਤਲਬ ਲਾ ਲਓ ਕੋਈ ਹਰੇਕ ਦੇ ਆਪਾਂ ਨੂੰ ਕੰਟਰੀ ਰੋਡ ਲੈਣਾ ਪੈਂਦਾ ਜੀ, ਅੱਗੇ ਦੀ ਅੱਗੇ ਕੰਟਰੀ ਰੋਡ ਲੈਂਦੇ ਜੀ ਆਪਾਂ, ਫਿਰ ਅਗਲੀ ਕੰਟਰੀ ਜਾਂਦੇ, ਕੰਟਰੀ ਰੋਡ ਲੈ ਕੇ ਅਗਲੀ ਕੰਟਰੀ ਕੰਟਰੀ ਜਾਂਦੇ ਜੀ, ਇਸ ਤਰ੍ਹਾਂ ਹੀ ਅੱਗੇ ਦੀ ਅੱਗੇ ਫਿਰ ਆਪਾਂ ਨੂੰ ਅਖੀਰ ਆਪਾਂ ਨੂੰ ਅਖੀਰ ਜਾ ਕੇ ਮੈਕਸੀਕੋ ਤੋਂ ਕੰਟਰੀ ਰੋਡ ਲੈ ਕੇ ਫਿਰ ਆਪਾਂ ਨੂੰ USA ਦੀ ਕੰਢ ਟੱਪਣੀ ਪੈਂਦੀ ਜੀ, ਇਹ ਹੁੰਦਾ ਜੀ। ਅਤੇ ਜਿਹੜਾ ਤੁਹਾਡਾ ਖਾਣ ਪੀਣ ਦਾ ਪ੍ਰਬੰਧ ਹੈ ਜੰਗਲਾਂ ਦੇ ਵਿੱਚ, ਫਿਰ ਉਹ ਕਿਸ ਤਰ੍ਹਾਂ ਹੁੰਦਾ ਸੀ? ਉਹ ਮੈਡਮ ਜਦੋਂ ਆਪਾਂ ਤੁਰਦੇ ਹਾਂ ਜੀ ਆਪਾਂ ਉੱਥੋਂ, ਜਦੋਂ ਆਪਣੇ ਤੋਰ ਦੇ ਜੰਗਲ ਵਿੱਚ ਜੀ, ਉਹ ਆਪਾਂ ਨੂੰ ਇੱਕ ਸਟੋਰ 'ਤੇ ਲੈ ਕੇ ਜਾਂਦੇ ਜੀ, ਉੱਥੋਂ ਮਤਲਬ ਆਪਾਂ ਨੂੰ ਕਿੱਟ ਦਿੰਦੇ ਜੀ, ਜੋ ਆਪਾਂ ਖਾਣ ਪੀਣ ਦਾ ਸਮਾਨ ਲੈਣਾ ਜੀ ਉੱਥੇ ਆਪਾਂ ਲੈ ਸਕਦੇ ਜੀ, ਉਹ ਆਪਾਂ ਨੂੰ ਦਿੰਦੇ ਜੋ ਮਰਜ਼ੀ ਲਓ ਜੀ। ਉਹ ਕੀ ਹੁੰਦਾ ਜੀ ਜੰਗਲ ਦੇ ਵਿੱਚ ਤੁਰਨਾ ਹੁੰਦਾ ਜੀ, ਕਿਉਂਕਿ ਰਸਤੇ ਉਹ ਜਿਹੇ ਹੁੰਦੇ ਜੀ, ਬਾਹਲਾ ਸਮਾਨ ਚੱਕਿਆ ਨਹੀਂ ਜਾਂਦਾ ਜੀ ਉੱਥੇ, ਜ਼ਿਆਦਾਤਰ ਬਸ ਥੋੜ੍ਹਾ ਬਹੁਤ ਕੁਛ ਮਹਿੰਗੀਆਂ ਲੈਣੀਆਂ ਜੀ, ਜਾਂ ਰੈੱਡ ਬੁੱਲ ਲੈ ਲਈ ਜਾਂ ਕੁਛ ਬਿਸਕੁਟ ਵਗੈਰਾ ਹੀ ਲੈ ਲਈਦਾ ਜੀ, ਕਿਉਂਕਿ ਜੰਗਲ ਵਿੱਚ ਭੁੱਖ ਲਈ ਜ਼ਿਆਦਾਤਰ ਤਾਂ ਜੀ ਸਮਾਨ ਤਾਂ ਚੱਕਿਆ ਨਹੀਂ ਜਾਂਦਾ, ਜ਼ਿਆਦਾਤਰ ਡੋਂਕੀ ਪਾਣੀ ਦੇ ਸਿਰ 'ਤੇ ਲੱਗਦੀ ਉੱਥੇ, ਜਾਂ ਜੰਗਲ ਦੇ ਵਿੱਚ ਨਦੀ ਪੈਂਦੀ ਉਹਦਾ ਪਾਣੀ ਥੋੜ੍ਹਾ ਜਿਹਾ ਹੈਵੀ ਹੁੰਦਾ ਜੀ, ਪਾਣੀ ਪੂਣੀ ਪੀ ਕੇ ਜੀ ਡੋਂਕੀ ਲੱਗਦੀ ਹੈ, ਭੁੱਖੇ ਰਹਿਣਾ ਪੈਂਦਾ ਜੀ 6-7 ਦਿਨ ਜ਼ਿਆਦਾਤਰ ਭੁੱਖੇ ਰਹੇ ਅਸੀਂ, ਉਸ ਤੋਂ ਅੱਗੇ ਫਿਰ ਕੈਂਪ ਦੇ ਵਿੱਚ ਜਾ ਕੇ ਆਪਾਂ ਨੂੰ ਕੁਝ ਖਾਣ ਨੂੰ ਮਿਲਦਾ ਜੀ, ਜਿੱਥੇ ਆਪਾਂ ਕੈਂਪ ਦੇ ਵਿੱਚ ਪਹੁੰਚ ਜਾਂਦੇ ਜੀ। ਤਾਂ ਜੇ ਗੱਲ ਕਰੀਏ ਨੌਜਵਾਨ ਜਿਹੜੇ ਲੜਕੇ ਹੈਗੇ ਉਹਨਾਂ ਤੋਂ ਇਲਾਵਾ ਕੀ ਪਰਿਵਾਰ ਵੀ ਜਾਂਦੇ ਆ, ਲੜਕੀਆਂ ਜਾਂ ਔਰਤਾਂ ਵੀ ਹੁੰਦੀਆਂ ਨੇ ਉਸ ਕੈਂਪ ਦੇ ਵਿੱਚ, ਜਾਂ ਬੱਚੇ ਵੀ ਹੁੰਦੇ ਆ? ਹਾਂਜੀ ਕੁੜੀਆਂ ਵੀ ਜਾਂਦੀਆਂ ਜੀ, ਫੈਮਲੀਆਂ ਵੀ ਜਾਂਦੀਆਂ ਕਈ, ਪਰ ਉਹ ਜ਼ਿਆਦਾਤਰ ਡਾਇਰੈਕਟ ਜਾਂਦੇ ਜੀ, ਕਈ ਫੈਮਲੀਆਂ ਕੋਈ ਹੁੰਦਾ ਕੋਈ ਜ਼ਿਆਦਾਤਰ ਕੋਈ 100 ਦੇ ਵਿੱਚੋਂ ਕੋਈ 2-4 ਫੈਮਲੀਆਂ ਇਹਨਾਂ ਵਿੱਚੋਂ ਜਾਂਦੀਆਂ ਜੀ ਆਪਣੀਆਂ, ਬਾਕੀ ਜ਼ਿਆਦਾਤਰ ਬਾਹਰਲੀਆਂ ਕੰਟਰੀਆਂ ਦੀਆਂ ਕੁੜੀਆਂ ਜ਼ਿਆਦਾ ਹੁੰਦੀਆਂ, ਲਾ ਲਓ ਕਿਊਬਾ ਦੀਆਂ ਹੋ ਗਈਆਂ ਜਾਂ ਗੁਆਟੇਮਾਲਾ ਸਲਵਾਡੋਰ ਇਹਨਾਂ ਕੰਟਰੀਆਂ ਦੀਆਂ, ਅਫਰੀਕਾ ਦੀਆਂ ਇਹਨਾਂ ਦੀਆਂ ਕੁੜੀਆਂ ਜ਼ਿਆਦਾ ਹੁੰਦੀਆਂ ਨੇ ਇਹ ਕੰਟਰੀਆਂ ਦੀਆਂ ਜਿਹੜੀਆਂ ਜਾਂਦੀਆਂ ਜੀ ਨਾਲ। ਹਾਂਜੀ, ਅਤੇ ਉੱਥੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਅੱਗੇ ਕਈ ਵਾਰੀ ਜਿਹੜੇ ਹੈਗੇ ਆ ਉੱਥੇ ਗੈਂਗਸ ਬਣੇ ਹੁੰਦੇ ਜਿਹੜੇ ਲੁੱਟ ਲੈਂਦੇ ਆ,
ਜੰਗਲਾਂ ਦੇ ਵਿੱਚ ਤੇ ਉਹ ਉਸ ਤਰ੍ਹਾਂ ਦਾ ਵੀ ਕੋਈ ਤੁਹਾਨੂੰ ਕੋਈ ਗੈਂਗ ਉੱਥੇ ਮਿਲਿਆ ਉਸ ਦੌਰਾਨ? ਹਾਂਜੀ ਉਹ ਵੀ ਹੁੰਦਾ ਜੀ, ਉਹ ਕੀ ਹੁੰਦਾ ਜਦੋਂ ਆਪਾਂ ਡੌਂਕਰ ਮਿਲ ਕੋਈ ਆਪਾਂ ਨੂੰ ਮਿਲ ਜਾਂਦੇ ਜੀ ਅੰਦਰ, ਮਾਫੀਆ ਮਿਲ ਜਾਂਦਾ ਜੀ ਉੱਥੇ, ਉਹ ਕੀ ਹੁੰਦਾ ਜੀ ਆਪਾਂ ਨੂੰ ਕਹਿੰਦੇ ਵੀ ਜੋ ਹੈਗਾ ਤੁਸੀਂ ਕੱਢ ਦਿਓ ਜੀ। ਹੁਣ ਜਦੋਂ ਆਪਾਂ ਜੋ ਆਪਣੇ ਕੋਲ ਹੁੰਦਾ ਜੀ ਉਹ ਤਲਾਸ਼ੀ ਲੈਂਦੇ ਸਾਰੀ, ਫਿਰ ਮਤਲਬ ਬੈਗਾਂ ਬੂਗਾਂ ਸਾਰੀ ਆਪਣੀ ਤਲਾਸ਼ੀ ਲੈਂਦੇ, ਜੋ ਕਿ 100 ਕਿਸੇ ਕੋਲ ਡਾਲਰ ਹੋਇਆ, ਕਿਸੇ ਕੋਲ $50 ਹੋਇਆ, ਸਾਰਾ ਕੁਛ ਲੈ ਜਾਂਦੇ ਜੀ ਕੱਢ ਕੇ। ਜੇ ਕੋਈ ਜ਼ਿਆਦਾ ਉਹਨਾਂ ਨਾਲ ਕੋਈ ਕਰਦਾ ਜੀ, ਕੋਈ ਮਤਲਬ ਬਹਿਸ ਪਸੀਆਂ ਕਰਦਾ ਜੀ, ਫਿਰ ਉਹ ਗੋਲੀ ਮਾਰ ਦਿੰਦੇ ਜੀ, ਉਹ ਨਹੀਂ ਵੇਖਦੇ ਜੀ ਉਹ। ਹਾਂਜੀ ਉਹ ਉਹਨਾਂ ਦਾ ਕੁਛ ਨਹੀਂ ਹੁੰਦਾ ਜੀ, ਉਹਨਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਮੈਟਰ ਨਹੀਂ ਉਹਨਾਂ ਵਾਸਤੇ ਜੀ, ਉਹਨਾਂ ਬੰਦੇ ਦੀ ਕੋਈ ਵੈਲਿਊ ਨਹੀਂ, ਉੱਥੇ ਪੈਸੇ ਦੀ ਵੈਲਿਊ ਹੋਈ ਉਹਨਾਂ ਦੀ। ਉੱਥੇ ਉਹ ਕੌਣ ਹੁੰਦੇ ਆ ਬੰਦੇ, ਮਤਲਬ ਉਹ ਜੇ ਆਪਾਂ ਕਹੀਏ ਕਿ ਉਹ ਅਮਰੀਕਨ ਹੁੰਦੇ ਆ, ਕਿਹੜੇ ਲੋਕ ਹੁੰਦੇ ਨੇ? ਨਹੀਂ ਉਹ ਜਿਵੇਂ ਮੰਨ ਲਓ ਆਪਾਂ ਜਿਹੜੀ ਕੰਟਰੀ ਦੇ ਵਿੱਚ ਆਪਾਂ ਪਾਰ ਕਰਦੇ ਹਾਂ, ਜਿਹੜੀ ਕੰਟਰੀ ਆਪਾਂ ਉੱਥੋਂ ਦੇ ਹੁੰਦੇ ਜੀ ਉਹ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਜੀ ਵੀ ਇਸ ਰਸਤੇ ਲੋਕ ਆਉਂਦੇ ਆ ਜੀ, ਉਹਨਾਂ ਨਾਲ ਲੁੱਟਦੇ ਆ ਜੀ ਉਹ, ਕਿਸੇ ਨੂੰ ਮਾਫੀਆ ਪੈਂਦਾ, ਕਿਸੇ ਨੂੰ ਮਾਫੀਆ ਨਹੀਂ ਪੈਂਦਾ ਜੀ, ਜ਼ਿਆਦਾਤਰ ਇਹੀ ਹੁੰਦਾ ਜੀ। ਜਦੋਂ ਮਾਫੀਆ ਪੈ ਜਾਂਦਾ ਫਿਰ ਉਹ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਜੀ ਆਪਾਂ, ਜੋ ਹੁੰਦਾ ਜੀ ਆਪਣੇ ਕੋਲ, ਜੋ ਉਹਨਾਂ ਨੂੰ ਚੀਜ਼ ਚੰਗੀ ਉਹਨਾਂ ਨੇ ਲਵਾ ਕੇ ਲੈ ਜਾਂਦੀ। ਅਤੇ ਜੇ ਗੱਲ ਕਰੀਏ ਤੁਹਾਡੇ ਖਰਚੇ ਦੀ, ਤਾਂ ਕਿੰਨਾ ਖਰਚਾ ਤੁਹਾਡਾ ਕੁੱਲ ਇਸ ਡੋਂਕੀ ਦੇ ਥਰੂ ਯੂ ਐੱਸ ਏ ਜਾਣ ਦਾ ਆਇਆ? ਮੇਰਾ ਜੀ 23 ਲੱਖ ਰੁਪਈਆ ਮੈਂ ਜੰਟ ਨੂੰ ਦੇ ਗਿਆ ਸੀਗਾ ਜੀ। ਅੱਛਾ, ਇੱਥੋਂ ਜੀ। ਉਸ ਤੋਂ ਅੱਗੇ ਜੀ ਫਿਰ ਮੇਰਾ ਗਰੰਟਰ ਕੀਤਾ ਅੰਦਰ, ਵਕੀਲ ਕੀਤਾ ਜੀ ਅੰਦਰ ਜੇਲ੍ਹ ਦੇ ਵਿੱਚ ਜੀ ਮੈਂ, ਅਤੇ ਮੇਰਾ ਕੁੱਲ 28 ਲੱਖ ਰੁਪਈਆ ਖਰਚਾ ਆ ਗਿਆ ਜੀ ਸਾਰਾ, ਜੋ ਵੀ ਮਤਲਬ ਮੇਰੇ ਵਕੀਲਾਂ ਦਾ ਪਾ ਕੇ ਜੀ, ਉਸ ਕੇਸ ਲੜਿਆ ਜੀ ਅੰਦਰ ਸੈਲਮ, ਮਤਲਬ ਸਾਰਾ ਕੁਛ ਕੇਸ ਕਮਾਉਂਦਾ, ਫਾਈਨਲ ਲੜਿਆ ਜੀ, ਉਸ ਨਹੀਂ ਕੁਛ ਬਣਾ, ਸਾਰਾ ਮੇਰਾ 28 ਲੱਖ ਰੁਪਈਆ ਖਰਚਾ ਆ ਗਿਆ ਜੀ ਸਰ। ਅਤੇ ਉਹ ਸਾਰੇ ਪੈਸੇ ਜਿਹੜੇ ਹੈ ਵੇਸਟ ਗਏ ਮਤਲਬ? ਹਾਂਜੀ ਉਹ ਸਾਰੇ ਪੈਸੇ ਵੇਸਟ ਗਏ, ਕੁਛ ਨਹੀਂ ਮਤਲਬ ਉਹਨਾਂ ਦਾ ਬਣਿਆ, ਕਿਉਂਕਿ ਉਹਨਾਂ ਦੀ ਜਿਹੜੇ ਏਜੰਟ ਹੁੰਦੇ, ਇਹਨਾਂ ਦੀ ਹੁੰਦੀ ਹੈ ਜੀ ਮਤਲਬ ਜ਼ਿੰਮੇਵਾਰੀ ਕੰਟ ਪਾਉਣ ਦੀ, ਅੱਗੇ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਅੱਗੇ ਆਪਣੀ ਕਿਸਮਤ ਆਈ, ਕਿਸਮਤ ਵੀ ਕੀ ਲਾ ਲਓ ਜੀ, ਸਾਡਾ ਤਾਂ ਹੁਣ ਬਿਆਨ ਵੀ ਪਾਸ ਸੀਗਾ ਜੀ, ਸਾਨੂੰ ਬਾਉਣ ਹੀ ਪੈਣਾ ਸੀਗਾ, ਉਹ ਜੱਜ ਨੇ ਸਾਨੂੰ ਬਾਉਣ ਹੀ ਨਹੀਂ ਦਿੱਤਾ ਜੀ, ਕਿਉਂਕਿ ਉਹਨੇ ਇਹ ਗੱਲ ਕਹੀ, ਤੁਹਾਡੇ ਪ੍ਰੈਜੀਡੈਂਟ ਨੇ ਇਹ ਗੱਲ ਕਹੀ, ਸਾਡੀ ਇੰਡੀਆ 'ਚ ਕੋਈ ਖਤਰਾ ਨਹੀਂ ਗਾ, ਵੀ ਤੁਸੀਂ ਸਾਰੀ ਕੰਟਰੀ ਜਾਓ, ਕੋਈ ਸਖਤਾਈ ਬਹੁਤ ਜ਼ਿਆਦਾ ਹੋ ਗਈ ਜੀ, ਟਰੰਪ ਨੇ ਬਹੁਤ ਜ਼ਿਆਦਾ ਮੁੰਡੇ ਡਿਪੋਰਟ ਕੀਤੇ ਜੀ, ਕਿਉਂਕਿ ਮੇਨ ਹੁੰਦਾ ਜੀ ਉੱਥੇ ਬਿਆਨ ਪਾਸ, ਜਿਹੜੇ ਬੰਦੇ ਦੇ ਬਿਆਨ ਪਾਸ ਹੋ ਗਏ ਉਹਨੂੰ ਬਾਉਣ ਹੀ ਪੈਂਦਾ ਜੀ, ਹੁਣ ਬਾਉਣ ਪੈ ਕੇ ਬੰਦਾ ਬਾਹਰ ਨਿਕਲ ਜਾਂਦਾ, ਸਾਡਾ ਗਰੰਟਰ ਵੀ ਸਭ ਕੁਛ ਸਹੀ ਸੀਗਾ ਜੀ, ਸਾਡੇ ਕਾਗਜ਼ ਲੱਗੇ, ਜਮਾਨਤ ਦੇ ਮਤਲਬ ਸਾਰਾ ਕੁਛ ਜੀ, ਪਹਿਲੀ ਪੇਸ਼ੀ ਸਾਨੂੰ ਜੀ ਜਦੋਂ ਪਈ ਅੰਦਰ ਜੀ, ਜੱਜ ਕੋਲ ਗਏ ਹਾਂ ਅਸੀਂ, ਜੱਜ ਨੇ ਸਾਨੂੰ ਬਾਉਣ ਹੀ ਨਹੀਂ ਸੁਣਾਇਆ। ਹਾਂਜੀ, ਤਾਂ ਜਿਸ ਤਰ੍ਹਾਂ ਤੁਸੀਂ ਜੰਗਲਾਂ ਤੋਂ ਹੁੰਦੇ ਹੋਏ ਤੁਸੀਂ ਉੱਥੇ ਜਿਹੜੀ ਮੈਕਸੀਕੋ ਵਾਲ ਜਿਹਨੂੰ ਕਹਿੰਦੇ ਆ ਉੱਥੇ ਤੱਕ ਜਦੋਂ ਪਹੁੰਚੇ, ਤਾਂ ਉਦੋਂ ਫਿਰ ਉਸ ਤੋਂ ਬਾਅਦ ਕੀ ਤੁਹਾਡੇ ਨਾਲ ਹੋਇਆ? ਜਦੋਂ ਅਸੀਂ ਜੀ ਕੰਨ ਟੱਪੇ ਹਾਂ ਜੀ, ਉਸ ਤੋਂ ਅੱਗੇ ਸਾਨੂੰ ਮਤਲਬ ਅੱਗੇ ਬਾਰਡਰ ਪੁਲਿਸ ਦੀ ਜਿਹੜੀ ਹੁੰਦੀ ਹੈ ਜੀ ਗੱਡੀ ਖੜੀ ਅੱਗੇ, ਉਹਨਾਂ ਨੂੰ ਆ ਗਈ, ਅਸੀਂ ਸੀਗੇ ਜੀ 6 ਜਣੇ ਕੰਨ ਟੱਪੇ ਸੀਗੇ, ਅਤੇ ਸਾਨੂੰ ਲੈ ਗਏ ਚੌਂਕੀ ਦੇ ਵਿੱਚ, ਲੈ ਗਈ ਚੌਂਕੀ ਦੇ ਵਿੱਚ, ਲਿਜਾ ਕੇ ਜੀ ਉਹ ਫਿੰਗਰ ਫੁੰਗਰ ਆਪਣੇ ਕਰਾਉਂਦੇ ਜੀ, ਅੱਖਾਂ ਦੇ ਮਤਲਬ ਕਰਦੇ, ਸਾਰਾ ਕੁਛ ਕਰਦੇ ਜੀ। ਹਾਂਜੀ ਸਾਰਾ ਮਤਲਬ ਸਾਨੂੰ ਉਹਨਾਂ ਨੇ ਪਹਿਲਾਂ ਜਦੋਂ ਫੜਿਆ ਜੀ, ਉਹਨਾਂ ਨੇ ਸਾਨੂੰ ਇੱਕ ਇੱਕ ਸਲਿੱਪ ਦਿੱਤੀ, ਉਹਨਾਂ ਨੇ ਵੀ ਆਪਦਾ ਜਨਮ ਡੇਟ ਲਿਖੋ ਅਤੇ ਆਪਣਾ ਨਾਂ ਲਿਖੋ ਜੀ, ਉਹ ਨਾਂ ਅਤੇ ਜਨਮ ਡੇਟ ਲਿਖ ਕੇ ਅਤੇ ਉਹ ਸਾਰਾ ਸਿਸਟਮ ਕੱਢ ਲੈਂਦੇ ਜੀ ਆਪਦਾ, ਫਿਰ ਇੱਕ ਇੱਕ ਕੱਪੜਾ ਰੱਖਦੇ ਸਰੀਰ 'ਤੇ ਉਹ, ਜੇ ਮੰਨ ਲਓ ਆਪਣੇ ਕੋਈ ਜੈਕਟ ਪਾਈ ਉਹ ਲਵਾ ਲੈਂਦੇ ਜੀ ਉਹ। ਹਾਂਜੀ ਸ਼ੂਜ਼ ਪਾਏ ਜੀ, ਮਤਲਬ ਉਹਨਾਂ ਵਿੱਚ ਜਿਹੜੇ ਹੁੰਦੇ ਜੀ ਫੀਤਿਆਂ ਦੇ ਕੱਢ ਲੈਂਦੇ ਜੀ ਵਿੱਚ ਉਹਨਾਂ ਦੇ, ਉਹ ਸਾਰਾ ਆਪਣੇ ਕੋਲ ਬੈਗ ਦਿੰਦੇ, ਉਹਦੇ ਵਿੱਚ ਪਾਉਂਦੇ, ਕੋਈ ਬ੍ਰੈਸਲੈਟ ਪਾਇਆ ਜਾਂ ਕੁਛ ਵੀ ਆਪਣੇ ਹੀ ਕੜਾ ਕੁੜਾ ਪਾਇਆ, ਸਭ ਕੁਛ ਉਹਦੇ ਵਿੱਚ ਪਾ ਲੈਂਦੇ ਜੀ ਉਹ। ਉਸ ਤੋਂ ਅੱਗੇ ਜਦੋਂ ਆਪਾਂ ਜਿਵੇਂ ਜਿਵੇਂ ਅੱਗੇ ਅੱਗੇ ਜ਼ਿਲ੍ਹਾ ਜਾਂਦੇ ਹਾਂ ਜੀ, ਜਿਵੇਂ ਜਿਵੇਂ ਅੱਗੇ ਸ਼ਿਫਟ ਹੁੰਦੇ ਜੀ, ਪਰ ਉਵੇਂ ਆਪਣਾ ਸਮਾਨ ਅੱਗੇ ਅੱਗੇ ਤੋਂ, ਜਦੋਂ ਆਪਾਂ ਬਾਹਰ ਨਿਕਲਦੇ ਹਾਂ ਜਾਂ ਆਪਾਂ ਵਾਪਸ ਆਉਂਦੇ, ਉਹ ਸਾਰਾ ਸਮਾਨ ਆਪਾਂ ਨੂੰ ਵਾਪਸ ਮਿਲ ਜਾਂਦਾ ਜੀ। ਹਾਂਜੀ, ਅਤੇ ਕਿਸੇ ਤਰ੍ਹਾਂ ਦਾ ਟੋਰਚਰ ਵੀ ਕੀਤਾ ਜਾਂਦਾ ਉੱਥੋਂ ਦੀ ਪੁਲਿਸ ਵੱਲੋਂ ਤੁਹਾਨੂੰ? ਉੱਥੇ ਜੀ ਮਤਲਬ ਜਦੋਂ ਅਸੀਂ ਗਏ ਹਾਂ, ਥੋੜ੍ਹਾ ਜਿਹਾ ਮਤਲਬ ਚੱਲੀ ਜਾਂਦਾ ਸੀਗਾ ਬੰਦਾ, ਬਹੁਤ ਜ਼ਿਆਦਾ ਕੰਢ ਪੀ ਜਾਂਦੇ ਸੀਗੇ, ਉਦੋਂ ਸਾਨੂੰ ਉਹਨਾਂ ਨੇ ਮਤਲਬ ਊਂ ਤਾਂ ਲੱਗਦੇ ਹੀ ਦਿਨ ਉੱਥੇ ਲਾ ਲਓ ਕੋਈ ਕਿਸੇ ਨੂੰ ਘੰਟੇ ਲੱਗਦੇ ਜੀ ਚੌਂਕੀ ਦੇ ਵਿੱਚ, ਕਿਸੇ ਨੂੰ ਵੱਧ ਤੋਂ ਵੱਧ 1-2 ਦਿਨ ਲਾਉਂਦੇ, ਸਾਨੂੰ ਉਦੋਂ ਦਿਨ ਲੱਗੇ 7 ਜੀ ਚੌਂਕੀ ਦੇ ਵਿੱਚ। ਚੌਂਕੀ ਦੇ ਵਿੱਚ 7 ਦਿਨ ਅਸੀਂ ਰਹੇ ਹਾਂ ਜੀ, 7 ਦਿਨ ਅਸੀਂ ਇੱਕ ਹਿਸਾਬ ਲਾ ਲਓ ਪਾਣੀ ਦੇ ਸਿਰ 'ਤੇ ਕੱਢੇ ਜੀ, ਇੱਕ ਪਾਣੀ ਅਤੇ ਇੱਕ ਬਿਸਕੁਟਾਂ ਦੀ ਡੱਬੀ ਦੇ ਸਿਰ 'ਤੇ, ਕਿਉਂਕਿ 20 ਬੰਦਿਆਂ ਦਾ ਰੂਮ ਹੁੰਦਾ, ਉਹਦੇ ਵਿੱਚ ਉਹਨਾਂ ਨੇ 40 ਬੰਦੇ ਤਾੜੇ ਸੀਗੇ, ਜੇ ਕੋਈ ਬੈਠਾ ਤਾਂ ਉਹ ਬੈਠਾ ਹੀ, ਜਿਹੜਾ ਪੈਗਾ ਹੀ ਪੈਗਾ ਜੀ, ਆਹ ਸਿਸਟਮ ਹੁੰਦਾ ਜੀ ਉੱਥੇ, ਕਿਉਂਕਿ ਏਸੀ ਉਹ ਫੁੱਲ ਛੱਡ ਦਿੰਦੇ ਜੀ, ਅਤੇ ਇੱਕ ਲਿਫਾਫੇ ਹੁੰਦੇ ਨਾ ਜੀ ਜਿਹੜੇ ਮਤਲਬ ਆ। ਅਤੇ ਕਲਾਈਮੇਟ ਉੱਥੇ ਮਤਲਬ ਸਰਦੀ ਹੁੰਦੀ ਹੈ ਕਿ ਉੱਥੋਂ ਦਾ ਮੌਸਮ ਕਿੱਦਾਂ ਦਾ ਹੁੰਦਾ? ਮੌਸਮ ਉਹਦੇ ਤੋਂ ਅਸੀਂ ਗਏ ਜੀ, ਉਦੋਂ ਮਤਲਬ ਠੀਕ ਜਿਹਾ ਮੌਸਮ ਸੀਗਾ ਜੀ, ਮਤਲਬ ਉਹ ਏਸੀ ਅੰਦਰ ਫੁੱਲ ਛੱਡ ਦਿੰਦੇ ਜੀ ਉਹ। ਅੱਛਾ, ਅੰਦਰ ਜਿਹੜੇ ਕਮਰੇ 'ਚ ਆਪਾਂ ਨੂੰ ਰੱਖਦੇ ਜੀ ਅੰਦਰ, ਉਹਨੇ ਏ ਸੀ ਛੱਡਿਆ ਹੁੰਦਾ ਜੀ ਫੁੱਲ, ਆਪਾਂ ਨੂੰ ਉਹ ਸਿਲਵਰ ਕੱਪੜੇ ਲੈ ਲੈਂਦੇ ਕੱਪੜੇ ਆਪਣੇ, ਮੰਨ ਲਓ ਜੇ ਕੋਈ ਜੈਕਟ ਪਾਈ ਤਾਂ ਆਪਣੀ ਜੈਕਟ ਹੀ ਪਾਈ ਰਹੂਗੀ ਜੀ ਆਪਣੇ, ਜੇ ਕੋਈ ਟੀ ਸ਼ਰਟ ਪਾਈ ਆਪਣੇ ਮਤਲਬ ਉਤਲੀ ਜੈਕਟ ਉਹਨੇ ਲਵਾ ਲੈਣੀ ਹੈ ਜੀ, ਉਹ ਆਪਣੀ ਜਮ੍ਹਾਂ ਕਰ ਲੈਣੀ ਉਹਨਾਂ ਨੇ, ਸਰੀਰ ਦੇ ਇੱਕ ਕੱਪੜਾ ਛੱਡਦੇ ਜੀ, ਫਿਰ ਉਹਨਾਂ ਨੇ ਮਤਲਬ ਉੱਤੇ ਆਪਾਂ ਨੂੰ ਲੈਣ ਨੂੰ ਸਿਲਵਰ ਰੋਲ ਹੁੰਦਾ ਨਾ ਜੀ ਪੇਪਰ, ਆਪਣਾ ਸਿਲਵਰ ਰੋਲ ਜਾਂਦਾ ਜੀ, ਇਹ ਦਿੰਦੇ ਜੀ ਇਹ ਉੱਤੇ ਉੱਪਰ ਲੈਣ ਦਿੰਦੇ ਜੀ ਆਪਾਂ ਨੂੰ, ਜਿੰਨੇ ਦਿਨ ਆਪਾਂ ਰਹਿੰਦੇ ਜੀ ਉੱਥੇ। ਹਾਂਜੀ,
ਉੱਥੇ ਅਸੀਂ 2 ਮਹੀਨੇ ਰਹੀ ਮਿਸਿਸਿਪੀ ਸਟੇਟ ਆਈ ਉੱਥੇ ਉੱਥੋਂ ਅਸੀਂ ਬਿਆਨ ਸਾਡੇ ਪਾਸ ਹੋ ਗਏ ਜੀ ਕੁਛ ਮੁੰਡਿਆਂ ਦੇ ਬਿਆਨ ਫੇਲ ਵੀ ਹੋ ਗਏ ਜੀ ਉਦੋਂ ਅੱਗੇ ਜੀ ਉਹ ਫਿਰ ਵੇਖਦੇ ਕਿਹੜੀ ਜੇਲ੍ਹ 'ਚ ਭੇਜਣਾ ਕਿਹੜੀ ਸਟੇਟ 'ਚ ਭੇਜਣਾ ਫਿਰ ਸਾਨੂੰ ਉਹਨਾਂ ਨੇ ਭੇਜਿਆ ਜੀ ਲੂਸੀਆਨਾ ਸਟੇਟ ਦੇ ਵਿੱਚ ਉੱਥੇ ਜੇਲ੍ਹ ਸੀਗੀ ਜੀ ਉਹ ਜੇਲ੍ਹ ਦੇ ਵਿੱਚ ਸਾਨੂੰ ਉਹਨਾਂ ਨੇ ਭੇਜਿਆ ਜੀ ਉੱਥੇ ਉਹ ਜੇਲ੍ਹ ਦੇ ਵਿੱਚ ਅਸੀਂ ਰਹੇ 9 ਮਹੀਨੇ ਉਹ ਜੇਲ੍ਹ ਦੇ ਵਿੱਚ ਰਹੇ ਜੀ ਅਸੀਂ ਉਸ ਤੋਂ ਬਾਅਦ ਜੀ ਉਹਨਾਂ ਨੇ ਮਤਲਬ ਸਾਡਾ ਉੱਥੇ ਮਤਲਬ ਜੱਜ ਅੱਗੇ ਸਾਨੂੰ ਪੇਸ਼ ਕੀਤਾ ਜੀ ਉਹਨਾਂ ਨੇ ਅਤੇ ਜੱਜ ਤੋਂ ਬੌਂਡ ਮੰਗਿਆ ਵਕੀਲ ਸਾਡਾ ਕੀਤਾ ਸਾਰਾ ਕੁਝ ਸਾਰੇ ਗਰੰਟਾਂ ਦੇ ਕਾਗਜ਼ ਜੋ ਵੀ ਸੀਗੇ ਜੱਜ ਦੇ ਸਕਰੀਨ ਦੇ ਉੱਤੇ ਜੱਜ ਬਹਿੰਦਾ ਜੀ ਉੱਥੇ ਨਿਊ ਮੈਕਸੀਕੋ ਦੀ ਜਿਹੜੀ ਸੀਗੀ ਉੱਥੇ ਕੋਰਟ ਸੀਗੀ ਜੀ ਉਹਨਾਂ ਨੇ ਫਿਰ ਸਾਡੀ ਮਤਲਬ ਜਦੋਂ ਸਾਡੀ ਪੇਸ਼ੀ ਪਈ ਜੀ ਉੱਥੇ ਪਹਿਲਾਂ ਜੱਜ ਨੇ ਸਾਡੇ ਕਾਗਜ਼ ਵੇਖੇ ਸਾਰਾ ਕੁਝ ਸਹੀ ਸੀਗਾ ਜੀ ਕਾਗਜ਼ ਕੁਝ ਵੇਖ ਸਾਨੂੰ ਜੱਜ ਨੇ ਇੱਕੋ ਗੱਲ ਆਖੀ ਵੀ ਤੁਹਾਡਾ ਵੱਡੇ ਪ੍ਰੈਜੀਡੈਂਟ ਨੇ ਮਤਲਬ ਇਹ ਗੱਲ ਬਿਆਨ ਦਿੱਤਾ ਵੀ ਸਾਡੇ ਇੰਡੀਆ 'ਚ ਕੋਈ ਖਤਰਾ ਨਹੀਂ ਗਾ ਵੀ ਤੁਸੀਂ ਸਾਡੇ ਦੇਸ਼ ਵਾਪਸ ਜੀ ਫਿਰ ਸਾਨੂੰ ਉਹਨਾਂ ਨੇ ਡਿਪੋਰਟ ਕਰਤਾ ਉਸ ਤੋਂ ਬਾਅਦ ਅਸੀਂ ਅੱਗੇ ਮਤਲਬ ਜੱਜ ਨੇ ਬੌਂਡ ਸਾਡਾ ਡਿਨੇ ਕਰਤਾ ਜੀ ਬੌਂਡ ਡਿਨੇ ਹੋ ਗਿਆ ਫਿਰ ਅਸੀਂ ਅਪੀਲਾਂ ਲਾਈਆਂ ਜੀ ਅੱਗੇ ਅਪੀਲਾਂ ਵੀ ਡਿਨੇ ਹੋ ਗਈਆਂ ਸਾਡੀਆਂ ਮਤਲਬ ਫੇਲ ਹੋ ਗਈਆਂ ਸਾਰੀਆਂ ਅਪੀਲਾਂ ਫਿਰ ਅੱਗੇ ਤੋਂ ਬਾਅਦ ਅਸੀਂ ਇਹਦਾ ਕੇਸ ਲੜਾਈ ਅੰਦਰ ਉਹ ਵੀ ਸਾਡਾ ਕੇਸ ਫੇਲ ਹੋ ਗਿਆ ਜੀ ਮਤਲਬ ਸਾਰਾ ਕੁਝ ਸਾਡਾ ਕਰਦੇ ਜੀ ਸਾਰਾ ਮਤਲਬ ਸਾਨੂੰ ਅੰਦਰ ਲੱਗ ਗਏ ਜੀ 16 ਮਹੀਨੇ ਜੀ 16 ਮਹੀਨੇ ਅੰਦਰ ਕੇਸ ਲੜਾਈ ਅਸੀਂ 16 ਮਹੀਨਿਆਂ ਬਾਅਦ ਸਾਨੂੰ 17-18 ਮਹੀਨੇ ਉਹਨਾਂ ਨੇ ਡਿਪੋਰਟ ਕੀਤਾ ਜੀ ਇੰਡੀਆ ਵਾਪਸ ਭੇਜਿਆ ਜੀ July 2020 ਦੇ ਵਿੱਚ ਵਾਪਸ ਆਏ ਜੀ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੰਡੀਆ ਭੇਜਤਾ ਜੀ ਤਾਂ ਇੰਨਾ ਵੀ ਜਿਹੜਾ ਇੰਨਾ ਸਾਰਾ ਕੁਛ ਹੋਇਆ ਤੁਹਾਡੇ ਨਾਲ ਅਤੇ ਕੀ ਤੁਹਾਨੂੰ ਏਜੰਟਾਂ ਵੱਲੋਂ ਦੱਸੀ ਗਈ ਸੀ ਇਹ ਗੱਲ ਕਿ ਤੁਹਾਡੇ ਨਾਲ ਆਹ ਤੁਹਾਨੂੰ ਆਹ ਸਭ ਕੁਛ ਫੇਸ ਕਰਨਾ ਪਏਗਾ ਜਾਂ ਤੁਸੀਂ ਉੱਥੇ ਪਹੁੰਚਦੇ ਹੋ ਜਾਂ ਕੀ ਗੱਲਬਾਤ ਤੁਹਾਡੇ ਨਾਲ ਕੀ ਪ੍ਰੋਮਿਸਿਸ ਕੀ ਏਜੰਟ ਵੱਲੋਂ ਕੀਤੇ ਗਏ ਏਜੰਟ ਤਾਂ ਇਹ ਹੁੰਦਾ ਜੀ ਏਜੰਟ ਆਪਾਂ ਨੂੰ ਮਤਲਬ ਜਦੋਂ ਆਪਾਂ ਨੂੰ ਇੱਥੋਂ ਭੇਜਦੇ ਆ ਜੀ ਇਹਨਾਂ ਦੀ ਗੱਲ ਇਹ ਹੁੰਦੀ ਆਪਾਂ ਨੂੰ ਕੰਧ ਟਪਾਉਣ ਦੀ ਆਪਾਂ ਨੂੰ ਇਹਨਾਂ ਨੇ ਕੰਧ ਟਪਾਉਣ ਤੱਕ ਜੇ ਆਪਾਂ ਨੂੰ ਕੋਈ ਪਿੱਛੇ ਕੋਈ ਵੀ ਤਕਲੀਫ ਆਉਂਦੀ ਹੈ ਜੀ ਉਹ ਏਜੰਟਾਂ ਦੀ ਹੁੰਦੀ ਹੈ ਜੀ ਜਦੋਂ ਮੰਨ ਲਓ ਕਿਸੇ ਦੀ ਕੋਈ ਕੋਈ ਕਿਸੇ ਦਾ ਕੋਈ ਅੰਗ ਪੈਰ ਟੁੱਟ ਜਾਂਦਾ ਜਾਂ ਕੁਛ ਵੀ ਹੁੰਦਾ ਜੀ ਕੁਛ ਵੀ ਲਾ ਲਓ ਜਾਂ ਆਪਾਂ ਦਾ ਕੋਈ ਡਿਪੋਰਟ ਹੋ ਕੇ ਆਉਂਦਾ ਜੀ ਏਜੰਟ ਦਾ ਫਿਰ ਕੋਈ ਪੈਸਾ ਨਹੀਂ ਲੈਣਾ ਜੀ ਉਹਨੇ ਆਪਾਂ ਨੂੰ ਜਦੋਂ ਆਪਾਂ ਕਰੀ ਕੰਧ ਟੱਪ ਗਏ ਜੀ ਉਦੋਂ ਬਾਅਦ ਏਜੰਟ ਦੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਉੱਥੇ ਉਦੋਂ ਅੱਗੇ ਆਪਣੀ ਕਿਸਮਤ ਆਈ ਵੀ ਆਪਣੇ ਨਾਲ ਅੱਗੇ ਕੀ ਹੁੰਦਾ ਜੀ ਕਿਉਂਕਿ ਜ਼ਿਆਦਾਤਰ ਸਾਡੇ ਨਾਲ ਧੱਕਾ ਹੀ ਹੋਇਆ ਜੀ ਉੱਥੇ ਅੰਦਰ ਅਸੀਂ ਰਹੇ ਹਾਂ ਜੀ ਅਤੇ ਅੰਦਰ ਵੀ ਅੰਦਰ ਦੇ ਬਹੁਤ ਜ਼ਿਆਦਾ ਬੁਰੇ ਹਾਲਾਤ ਆ ਜੇਲ੍ਹ ਦੇ ਆਪਾਂ ਲਾਲੋ ਸਾਹਿਬ ਵੀ 18 ਮਹੀਨੇ ਰਹੇ ਜੀ ਉੱਥੇ 18 ਮਹੀਨੇ ਨਾ ਤਾਂ ਉੱਥੇ ਕੋਈ ਆਪਾਂ ਨੂੰ ਕੋਈ ਆਪਣਾ ਇੰਡੀਅਨ ਫੂਡ ਮਿਲਦਾ ਜੀ ਕੁਛ ਵੀ ਆਪਾਂ ਨੂੰ ਉੱਥੇ ਕੀ ਆਲੂ ਮਿਲਣੇ ਜੀ ਰਾਜਮਾਂਹ ਮਿਲਦੇ ਆ ਜੀ ਉਬਾਲੇ ਕੋਈ ਲੂਣ ਨਹੀਂ ਕੋਈ ਮਿਰਚ ਕੁਛ ਨਹੀਂ ਦਿੰਦੇ ਜੀ ਉਹ ਜਾਂ ਬ੍ਰੈਡ ਦਿੰਦੇ ਜੀ ਬਸ ਕੁਛ ਨਹੀਂ ਦਿੰਦੇ ਜੀ ਉਹ ਬਸ ਆਲੂ ਦਿੰਦੇ ਜੀ ਜਾਂ ਬ੍ਰੈਡ ਦਿੰਦੇ ਜੀ ਜਾਂ ਰਾਜਮਾਂਹ ਦਿੰਦੇ ਜੀ ਇਹ ਆਪਾਂ ਨੂੰ ਖਾਣ ਨੂੰ ਮਿਲਦਾ ਜੀ ਉੱਥੇ 3 ਟਾਈਮ ਇਹੀ ਮਿਲਦਾ ਜੀ ਨਾ ਉਹ ਬੰਦੇ ਨੂੰ ਭੁੱਖਾ ਰੱਖਦੇ ਜੀ ਨਾ ਉਹ ਬੰਦੇ ਨੂੰ ਮਤਲਬ ਕੋਈ ਰਾਜਮਾਂਹ ਦਿੰਦੇ ਜੀ ਟੌਰਚਰ ਕਰਦੇ ਦਿਮਾਗੀ ਟੌਰਚਰ ਕਰਦੇ ਜੀ ਬੰਦੇ ਨੂੰ ਅੰਦਰ ਜੀ ਜੇਲ੍ਹ ਦੇ ਵਿੱਚ ਜੀ ਅਤੇ ਮੰਨ ਲਓ ਜੇ ਕੋਈ ਉੱਥੇ ਕਿਸੇ ਨੂੰ ਕੋਈ ਡਾਕਟਰ ਦੀ ਜ਼ਰੂਰਤ ਹੈ ਕੋਈ ਮੈਡੀਕਲ ਸਹੂਲਤ ਦਾ ਕੀ ਉੱਥੇ ਇੰਤਜ਼ਾਮ ਸੀ ਉੱਥੇ ਮੈਡੀਕਲ ਸਹੂਲਤ ਜੀ ਜੇ ਮੰਨ ਲਓ ਕੋਈ ਬਿਮਾਰ ਹੁੰਦਾ ਜੀ ਕੋਈ ਵੀ ਬੰਦਾ ਬਿਮਾਰ ਹੁੰਦਾ ਉਹਦਾ ਕੀ ਹੁੰਦਾ ਸਿਸਟਮ ਜੀ ਅੱਜ ਤੁਸੀਂ ਮਤਲਬ ਬਿਮਾਰ ਹੋ ਗਏ ਜੀ ਤੁਹਾਨੂੰ ਬੁਖਾਰ ਆ ਜਾਂ ਕੁਛ ਵੀ ਹੈ ਉਹਨਾਂ ਨੇ ਕੀ ਕਹਿਣਾ ਜੀ ਆਪਣੀ ਮਤਲਬ ਉਹਨਾਂ ਨੇ ਰਿਕੁਐਸਟ ਲਿਖ ਕੇ ਪਾਓ ਜੀ ਪਹਿਲਾਂ ਆਪਾਂ ਰਿਕੁਐਸਟ ਪਾਉਣੀ ਹੈ ਜੀ ਅੰਦਰ ਇੱਕ ਬੋਕਸ ਲੱਗਿਆ ਹੁੰਦਾ ਜੀ ਉਹਨਾਂ ਦਾ ਇੱਕ ਡਾਕਟਰ ਦਾ ਲੱਗਿਆ ਹੁੰਦਾ ਜੀ ਇੱਕ ਇਮੀਗ੍ਰੇਸ਼ਨ ਦਾ ਮਤਲਬ ਅੱਡ ਬੋਕਸ ਲੱਗੇ ਹੁੰਦੇ 3-4 ਵਜੇ ਉਹ ਬੋਕਸ ਦੇ ਵਿੱਚ ਆਪਾਂ ਪਾਉਣੀ ਹੈ ਜੀ ਰਿਕੁਐਸਟ ਪਾਉਣੀ ਹੈ ਉਹਨਾਂ ਨੇ ਰਾਤ ਨੂੰ ਕੱਢ ਕੇ ਲੈ ਕੇ ਜਾਣੀ ਹੈ ਜੀ ਰਾਤ ਨੂੰ ਕੱਢ ਕੇ ਲੈ ਕੇ ਜਾਣੀ ਉਹ ਆਪਾਂ ਨੂੰ ਅਗਲੇ ਦਿਨ ਸੱਦਣਗੇ ਜਾਂ ਰਾਤ ਨੂੰ 12-1 ਵਜੇ ਸੱਦਣਗੇ ਕਿਉਂਕਿ ਬੰਦਾ ਇਸ ਟਾਈਮ ਬਿਮਾਰ ਆਈ ਉਹਨਾਂ ਨੇ ਦਵਾਈ ਅਗਲੇ ਦਿਨ ਦੇਣੀ ਹੈ ਜੀ ਉਹਨਾਂ ਨੂੰ ਇਹਨਾਂ ਨੂੰ ਕੋਈ ਫੀਲ ਨਹੀਂ ਹੈ ਜੇ ਕੋਈ ਜ਼ਿਆਦਾ ਹੁਣ ਅੰਦਰ ਮੁੰਡੇ ਨੇ ਕਹੇ ਦਰਦ ਵੀ ਉੱਠ ਖੜਦਾ ਜੀ ਪੱਥਰੀ ਦਾ ਜੀ ਉਹ ਫਿਰ ਕੀ ਸਾਰਿਆਂ ਨੇ ਰਲ ਕੇ ਰੌਲਾ ਪਾਉਂਦੇ ਸੀਗੇ ਫਿਰ ਕਰੇ ਜਾ ਕੇ ਬੰਦੇ ਨੂੰ ਚੱਕ ਦੇ ਸੀਗੇ ਜੀ ਜੇ ਬੰਦੇ ਨੂੰ ਲੈ ਕੇ ਵੀ ਜਾਣਾ ਉਹਨਾਂ ਨੇ ਪਹਿਲਾਂ ਪੂਰੀਆਂ ਹੱਥ ਕੜੀਆਂ ਲਾਉਣੀਆਂ ਜੀ ਪਹਿਲਾਂ ਢਿੱਡ ਨੂੰ ਹੱਥ ਕੜੀ ਲਾਉਣੀ ਹੈ ਬਾਹਾਂ ਨੂੰ ਲਾ ਕੇ ਜੀ ਇੱਥੋਂ ਫਿਰ ਲੱਤਾਂ ਨੂੰ ਹੱਥ ਕੜੀਆਂ ਲਾ ਕੇ ਫਿਰ ਬੰਦੇ ਨੂੰ ਲੈ ਕੇ ਜਾਣਾ ਇੱਕ ਤਾਂ ਬੰਦੇ ਨੂੰ ਦਰਦ ਨਾਲ ਪਹਿਲਾਂ ਹੀ ਬਹੁਤ ਦੁਖੀ ਹੁੰਦਾ ਜੀ ਉੱਥੇ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਕੁਛ ਵੀ ਹੁੰਦਾ ਜੀ ਅੰਦਰ ਮਤਲਬ ਕੋਈ ਸੁਣਵਾਈ ਨਹੀਂ ਜੀ ਉੱਥੇ ਜਿਹੜਾ ਕੋਈ ਨਿਕਲ ਜਾਂਦਾ ਜੀ ਟਾਈਮ ਨਾਲ ਉਹਦੇ ਲਈ ਤਾਂ ਸਭ ਕੁਝ ਸਹੀ ਹੈ ਜੀ ਜਿਹੜਾ ਕੋਈ ਫਸ ਜਾਂਦਾ ਜੀ ਪਰ ਉਹਦੇ ਲਈ ਤਾਂ ਸਭ ਕੁਝ ਮਾੜਾ ਹੀ ਹੋਣਾ ਜੀ ਤਾਂ ਤੁਹਾਨੂੰ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਤੁਸੀਂ ਇਲੀਗਲ ਵੇ ਦੇ ਨਾਲ ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਪਰ ਪਹੁੰਚ ਨਹੀਂ ਸਕੇ ਜੋ ਤੁਸੀਂ ਗੋਲ ਲੈ ਕੇ ਉੱਥੇ ਗਏ ਸੀ ਉਹ ਤੁਹਾਡਾ ਪੂਰਾ ਨਹੀਂ ਹੋਇਆ ਤਾਂ ਅੱਜ ਕੀ ਮਹਿਸੂਸ ਕਰਦੇ ਹੋ ਕਿਉਂਕਿ ਤੁਸੀਂ ਦੱਸ ਰਹੇ ਹੋ ਕਿ 25-28 ਲੱਖ ਰੁਪਏ ਤੁਸੀਂ ਖਰਚ ਵੀ ਕਰ ਚੁੱਕੇ ਹੋ ਤਾਂ ਇੱਕ ਅਮਾਊਂਟ ਹੁੰਦੀ ਹੈ ਤਾਂ ਹੁਣ ਤੁਹਾਡੇ ਦਿਮਾਗ ਦੇ ਵਿੱਚ ਕੀ ਸੋਚ ਹੈ ਹੁਣ ਮੈਡਮ ਇਹੀ ਹੈ ਜੀ ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਜੀ ਜੇ ਕੋਈ ਇਲੀਗਲ ਜਾਂਦਾ ਤਰੀਕੇ ਨਾਲ ਜੀ ਵੀ ਉਹ ਨਾ ਜਾਵੇ ਜੀ ਆਪਦਾ 1 ਨੰਬਰ 'ਤੇ ਜਾਵੇ ਜੀ ਕਿਉਂਕਿ 2 ਨੰਬਰ ਦੇ ਵਿੱਚ ਤਾਂ ਨਾਲ ਪੈਸੇ ਦੀ ਬਰਬਾਦੀ ਹੈ ਜੀ ਨਾਲੇ ਯਾਰੀ ਜਾਨ ਨੂੰ ਖਤਰਾ ਜੀ ਕਿਉਂਕਿ ਰਾਹ ਦੇ ਵਿੱਚ ਜੋ ਹੁੰਦਾ ਜੀ ਕੋਈ ਕਈ ਮੁੰਡੇ ਮਰਦੇ ਵੀ ਹੈ ਰਾਹ ਦੇ ਵਿੱਚ ਕੋਈ ਭੁੱਖ ਨਾਲ ਮਰ ਜਾਂਦਾ ਜੀ ਕੋਈ ਕੁਛ ਕੋਈ ਜਾਨਵਰ ਲੜ ਕੇ ਮਰ ਜਾਂਦਾ ਜੀ ਕਈ ਕੋਈ ਕਿਸੇ ਦੇ ਕੋਈ ਅੰਗ ਪੈਰ ਟੁੱਟ ਗਈ ਉਹਨੂੰ ਕੋਈ ਨਹੀਂ ਅੱਗੇ ਲੈ ਕੇ ਜਾਂਦਾ ਜੀ ਸਿਰਫ ਬੰਦਾ ਆਪਦੇ ਆਪ ਤੱਕ ਹੁੰਦਾ ਜੀ ਆਪ ਬੰਦਾ ਅੱਗੇ ਪਹੁੰਚਦਾ ਜੀ ਕਿਉਂਕਿ ਆਪਦਾ ਆਪ ਲੈ ਕੇ ਉਸ ਮਹਾਂ ਤੁਰਿਆ ਜਾਂਦਾ ਜੀ ਜੰਗਲਾਂ ਵਿੱਚ ਕਿਸੇ ਨੂੰ ਆਪਾਂ ਚੱਕ ਨਹੀਂ ਸਕਦੇ ਆਪਣੇ ਪੰਜਾਬੀ
ਬੱਚੇ ਬੱਚਾ ਜੇ ਕੋਈ ਬੱਚਾ ਉਹਨਾਂ ਨੂੰ ਛੱਡ ਕੇ ਤੁਰ ਜਾਂਦੇ ਉਹ ਇੰਨੇ ਨਿਰਦਈ ਲੋਕ ਆ ਜੀ ਉਹ ਜਿਹੜੇ ਅਫਰੀਕਾ ਦੇ ਆਲਾਲੋਈ ਜਾਂ ਹੋਰ ਕਿਸੇ ਕੰਟਰੀ ਦੇ ਉਹਨਾਂ ਨੂੰ ਸਿਰਫ ਆਪਣੇ ਆਪ ਨਾਲ ਆਈ ਜੇ ਕੋਈ ਉਹਨਾਂ ਦੇ ਪਿੱਛੇ ਰਹਿ ਗਿਆ ਜੀ ਆਪਣੇ ਬੰਦੇ ਫਿਰ ਵੀ ਇੱਕ ਦੂਜੇ ਦੀ ਮਦਦ ਕਰਦੇ ਜੀ ਪੁੱਛਦੇ ਦੂਜੇ ਨੂੰ ਵੀ ਜਾਣਾ ਅੱਗੇ ਲੈ ਜਾਂਦੇ ਆ ਜੀ ਜ਼ਿਆਦਾਤਰ ਬੁਰਾ ਹਾਲ ਹੀ ਆ ਜੀ ਕੋਈ ਵੀ ਕੋਈ ਲਾ ਲਓ ਵੀ ਇੱਕ ਨੰਬਰ ਦੇ ਵਿੱਚ ਜਾਓ ਜੀ ਦੋ ਨੰਬਰ ਦੇ ਵਿੱਚ ਜਾਣ ਦਾ ਹੀ ਰਿਸਕ ਹੀ ਆ ਜੀ ਹਾਂਜੀ ਤਾਂ ਤੁਹਾਡੀ ਵਾਪਸੀ ਫਿਰ ਉੱਥੋਂ ਕਿੱਦਾਂ ਹੋਈ ਵੀ ਤੁਸੀਂ ਗਏ ਤਾਂ ਜੰਗਲਾਂ ਰਾਹੀਂ ਸੀ ਅਤੇ ਵਾਪਸ ਉੱਥੋਂ ਫਿਰ ਕਿਵੇਂ ਆਏ ਹੋ ਵਾਪਸੀ ਉਹ ਰਾ ਮਤਲਬ ਜਦੋਂ ਸਾਡਾ ਸਾਰਾ ਕੇਸ ਲੜਿਆ ਗਿਆ ਜੀ ਮੇਰੀ ਹੋਈ ਜੀ ਅਪ੍ਰੈਲ ਦੇ ਵਿੱਚ ਮੇਰੀ ਡੈਪੂਟੇਸ਼ਨ ਲੱਗੀ ਸੀਗੀ ਜੀ ਮਾਰਚ ਦੇ ਵਿੱਚ ਕਰੋਨਾ ਗਿਆ ਜੀ ਉਦੋਂ 2020 ਦੇ ਵਿੱਚ ਜੀ ਫਿਰ ਉਹ ਫਲਾਈਟਾਂ ਬੰਦ ਹੋ ਗਈਆਂ ਸਾਰੀਆਂ ਤੁਹਾਨੂੰ ਪਤਾ ਤੁਰੇ ਜੀ ਉਦੋਂ ਬਾਅਦ ਜੀ ਇਹਨਾਂ ਨੇ ਮੈਨੂੰ ਰਿਪੋਰਟ ਕੀਤਾ ਜੀ ਜੁਲਾਈ ਦੇ ਵਿੱਚ 21 ਜੁਲਾਈ 2020 ਦੇ ਵਿੱਚ ਇਹਨਾਂ ਨੇ ਫਿਰ ਕੀ ਹੁੰਦਾ ਜੀ ਜਦੋਂ ਮੰਨ ਲਓ ਜਿਹਦੇ ਕਿਸੇ ਕੋਲ ਪਾਸਪੋਰਟ ਹੈਗਾ ਜੀ ਫਿਰ ਉਹਨੂੰ ਤਾਂ ਜੀ ਮਤਲਬ ਆਪਦੀ ਦੂਜੀ ਜਿਹੜੀ ਏਅਰਲਾਈਨ ਆਉਂਦੀਆਂ ਆਪਣੀਆਂ ਦਿੱਲੀ ਉੱਤਰ ਦੇ ਸਿੱਧੇ ਜਹਾਜ਼ ਉਹਨਾਂ ਦੇ ਵਿੱਚ ਛੱਡ ਕੇ ਜਾਂਦੇ ਜੀ ਜਦੋਂ ਮੰਨ ਲਓ ਆਪਣੇ ਵਾਈਟ ਪਾਸਪੋਰਟ ਵਾਲੇ ਹੁੰਦੇ ਜੀ ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ ਉਹਨਾਂ ਨੂੰ ਇਹੀ ਮਤਲਬ ਚੈਟਰ ਹੁੰਦਾ ਜੀ ਇੱਕ ਉਹ ਜਦੋਂ ਚੈਟਰ ਮਤਲਬ ਜਦੋਂ ਡਿਪੋਰਟ ਗਏ ਬੰਦੇ ਜੇ ਮੰਨ ਲਓ ਜੀ ਹੁਣ ਚੈਟਰ ਪਤਾ ਉਹਨਾਂ ਨੇ ਭਰ ਜੂਗਾ ਚੈਟਰ ਜੀ ਉਦੋਂ ਇਹ ਜਹਾਜ਼ ਛੱਡ ਕੇ ਜਾਂਦੇ ਜੀ ਭਰ ਕੇ ਇੱਕ ਆਪਣੇ ਇੰਡੀਆ ਤੱਕ ਜਾਂਦੇ ਜੀ ਪਰ ਉਸ ਟਾਈਮ ਕਰੋਨਾ ਟਾਈਮ ਚੱਲੀ ਜਾਂਦਾ ਜੀ ਸਭ ਨੂੰ ਉਹਨਾਂ ਨੇ ਚੈਟਰ ਦੇ ਵਿੱਚ ਲਿਆਂਦਾ ਜੀ ਉਹਨਾਂ ਨੇ ਸਾਨੂੰ ਉੱਥੋਂ ਹੀ ਫਿਰ ਉਹ ਲੈ ਕੇ ਆਈ ਅੰਮ੍ਰਿਤਸਰ ਸਾਨੂੰ ਉਤਾਰਿਆ ਜੀ ਉਹਨਾਂ ਨੇ ਉਦੋਂ ਅੱਗੇ ਹੀ ਫਿਰ ਜ਼ਿਲ੍ਹੇ ਦੀ ਚੱਲੀ ਜਾਂਦਾ ਸੀ ਕਰੋਨਾ ਟਾਈਮ ਚੱਲੀ ਜਾਂਦਾ ਸੀ ਉਦੋਂ ਜ਼ਿਲ੍ਹੇ 'ਚ ਰੱਖਿਆ ਜੀ ਸਾਨੂੰ ਉਹਨਾਂ ਨੇ ਕਰੋਨਾ ਟਾਈਮ ਲਈ ਬਸ ਇਸ ਤਰ੍ਹਾਂ ਹੀ ਉਹਨਾਂ ਨੇ ਰਿਪੋਰਟ ਕੀਤਾ ਜੀ ਤਾਂ ਬਿਲਕੁਲ ਅੱਜ ਫਿਰ ਤੁਹਾਨੂੰ ਕਿਤੇ ਨਾ ਕਿਤੇ ਪਛਤਾਵਾ ਵੀ ਹੈ ਕਿ ਜੇ ਮੈਂ ਗਲਤ ਤਰੀਕੇ ਦੇ ਨਾਲ ਗਿਆ ਤਾਂ ਉਹਦੇ ਕੰਸੀਕੁਐਂਸਿਸ ਤੁਹਾਨੂੰ ਭੁਗਤਣੇ ਪਏ ਔਰ ਕਿਤੇ ਨਾ ਕਿਤੇ ਤੁਹਾਡੀ ਜਾਨ ਨੂੰ ਵੀ ਖਤਰਾ ਸੀ ਉੱਥੇ ਜਦੋਂ ਤੁਸੀਂ ਜਾ ਰਹੇ ਸੀ ਜਾਂ ਉੱਥੇ ਪਹੁੰਚੇ ਤਾਂ ਅੱਜ ਫਿਰ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਕਿ ਅੱਜ ਪਰਮਾਤਮਾ ਨੇ ਜਿਸ ਤਰ੍ਹਾਂ ਤੁਹਾਨੂੰ ਇੱਕ ਨਵੀਂ ਜ਼ਿੰਦਗੀ ਬਖਸ਼ੀ ਹੈ ਕਿਉਂਕਿ ਕਈ ਇਸ ਤਰ੍ਹਾਂ ਹੁੰਦਾ ਹੈ ਕਿ ਉੱਥੇ ਜਾਂਦੇ ਨੇ ਨੌਜਵਾਨ ਉਹ ਮੁੜ ਕੇ ਨਹੀਂ ਵਾਪਸ ਆਉਂਦੇ ਤਾਂ ਉਹ ਸਾਰੀ ਜ਼ਿੰਦਗੀ ਦਾ ਲੌਸ ਜਿਹੜਾ ਹੈ ਘਰਦਿਆਂ ਵਾਸਤੇ ਵੀ ਹੋ ਜਾਂਦਾ ਤਾਂ ਅੱਜ ਤੁਹਾਡੀ ਕੀ ਸੋਚ ਹੈ ਹਾਂਜੀ ਇਹੀ ਹੈ ਜੀ ਮਤਲਬ ਸਾਡੇ ਨਾਲ ਹੀ ਮੁੰਡੇ ਗਏ ਜੀ ਇੱਕ ਦੋ ਮਤਲਬ ਸਾਨੂੰ ਪਤਾ ਲੱਗਿਆ ਜੀ ਇੱਕ ਦੋ ਮੁੰਡੇ ਮਰ ਗਏ ਜੀ ਜੰਗਲ ਦੇ ਵਿੱਚ ਲੱਗਦਾ ਹੀ ਪਤਾ ਜੀ ਹੁਣ ਤੁਸੀਂ ਵੇਖੋ ਉਹਨਾਂ ਦਾ ਪੈਸਾ ਲੌਸ ਉਹਦਾ ਹੋਇਆ ਵੱਖਰਾ ਜੀ ਪਰ ਜਿਹਨਾਂ ਦਾ ਪੁੱਤ ਤੁਰ ਗਿਆ ਜੀ ਉਹ ਮਾਂ ਪਿਓ ਨੂੰ ਪਤਾ ਹੁੰਦਾ ਜੀ ਪੁੱਤ ਦੀ ਵੈਲਿਊ ਜੀ ਕਿਵੇਂ ਮਤਲਬ ਪਾਲਿਆ ਜੀ ਕਿਵੇਂ ਅਗਲਾ 100 ਸੁਪਨੇ ਲੈ ਕੇ ਉੱਥੇ ਜਾਂਦਾ ਜੀ ਅਗਲਾ ਉਹ ਤਾਂ ਐਂ ਜੀ ਮਤਲਬ ਵੀ ਪਰਮਾਤਮਾ ਦਾ ਸ਼ੁਕਰ ਆ ਜੀ ਚਲੋ ਵਾਪਸ ਆ ਕੇ ਘਰ ਆਪਦੇ ਘਰ ਵਾਪਸ ਆ ਕੇ ਚਲੋ ਪੈਸਾ ਤਾਂ ਫਿਰ ਵੀ ਬਣਾਇਆ ਜਾਂਦਾ ਜੀ ਜ਼ਿੰਦਗੀ ਜਿਹੜੀ ਇਹ ਵਾਪਸ ਨਹੀਂ ਮਿਲਦੀ ਜੀ ਚਲੋ ਹੁਣ ਇਹ ਆ ਜੀ ਕੋਈ ਵੀ ਜੇ ਕੋਈ ਜਾਂਦਾ ਜੀ ਦੋ ਨੰਬਰ ਦੇ ਤਰੀਕੇ 'ਚ ਨਾ ਜਾਵੇ ਇੱਕ ਨੰਬਰ ਦੇ ਤਰੀਕੇ ਨਾਲ ਜਾਵੇ ਜਾਂ ਤਾਂ ਭਾਵੇਂ ਟਾਈਮ ਵੱਧ ਲੱਗ ਜਾਈ ਸਫ਼ਰ ਕਰਕੇ ਆਪਦਾ ਇੱਕ ਨੰਬਰ ਦੇ ਤਰੀਕੇ 'ਚ ਜਾਵੇ ਜਾਂ ਦੋ ਨੰਬਰ ਜਾਂਦਾ ਜੀ ਤਾਂ ਫਿਰ ਤੁਹਾਨੂੰ ਪਤਾ ਜੀ ਜਾਂਦਾ ਮੌਤ ਵੀ ਆਈ ਅਤੇ ਰਿਸਕ ਵੀ ਬਹੁਤ ਵੱਡਾ ਜੀ ਕਿਉਂਕਿ ਅੰਦਰ ਖਿਆਈ ਕੱਟਣੀ ਉਹ ਮੌਤ ਨਾਲ ਵੀ ਭੈੜੀ ਖਿਆਈ ਹੈ ਜੀ ਕਿਉਂਕਿ ਨਾ ਉੱਥੇ ਰੋਟੀ ਹੈ ਜੀ ਨਾ ਕੋਈ ਡਾਕਟਰੀ ਸਹੂਲਤ ਛੇਤੀ ਮਿਲਦੀ ਹੈ ਆਪਾਂ ਨੂੰ ਕਿਉਂਕਿ ਇੱਕ ਤਾਂ ਉੱਥੇ ਜੀ ਛੋਟੇ ਜਿਹੇ ਕਮਰੇ 'ਚ ਲਾ ਲਓ ਤੁਹਾਨੂੰ ਤਾੜ ਦਿੰਦੇ ਜੀ ਉਹ ਨਾਲ ਫਲੱਸ਼ ਬਣੀ ਹੁੰਦੀ ਜੀ ਨਾਲ ਬੈੱਡ ਬਣਿਆ ਹੁੰਦਾ ਉੱਥੇ ਬਹਿ ਬਹਿ ਬੰਦੇ ਦਾ ਦਿਮਾਗ ਪਾਗਲ ਹੋ ਜਾਂਦਾ ਜੀ ਹੁਣ ਨਾ ਕੋਈ ਸਾਹਮਣੇ ਬੰਦੇ ਨੂੰ ਦਿਸਣਾ ਨਾ ਇੱਧਰ ਦਿਸਣਾ ਜੀ ਕੁਛ ਨੂੰ ਕੁਛ ਨਹੀਂ ਕੁਛ ਦਿਸਣਾ ਜੀ ਅੰਦਰ ਬਹਿ ਬਹਿ ਕੇ ਬੰਦੇ ਦਾ ਕਿਸਾ ਦਿਮਾਗ ਪਾਗਲ ਹੋ ਜਾਂਦਾ ਜੀ ਕੋਈ ਉੱਥੇ ਬੰਦਾ ਜੀ ਦਿਮਾਗੀ ਤੌਰ 'ਤੇ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ ਜੀ ਉੱਥੇ ਹੁਣ ਫੋਨ ਲਾਉਂਦੇ ਜੀ ਆਪਾਂ ਜਿਹਦਾ ਤਾਂ ਕੋਈ ਬਾਹਰ ਹੈਗਾ ਜੀ ਕੋਈ ਜਾਂ ਕਿਸੇ ਨੂੰ ਡਾਲਰ ਪਾਉਂਦਾ ਜੀ ਜਦੋਂ ਮੰਨ ਲਓ ਕਿਸੇ ਦਾ ਭੈਣ ਭਰਾ ਜ਼ਿਆਦਾਤਰ ਤਾਂ ਭੈਣ ਭਰਾ ਹੀ ਕੰਮ ਆਉਂਦੇ ਜੀ ਉੱਥੇ ਜਾਂ ਮਾਂ ਪਿਓ ਜੀ ਕਿਉਂਕਿ ਮੈਂ ਬਹੁਤ ਵੇਖਿਆ ਜੀ ਉੱਥੇ ਮੁੰਡਿਆਂ ਦੇ ਕੋਈ ਰਿਸ਼ਤੇਦਾਰ ਵੀ ਹੁੰਦੇ ਜੀ ਕਿਸੇ ਨੂੰ ਕੋਈ ਪੈਸੇ ਨਹੀਂ ਪਾਉਂਦਾ ਜੀ ਅੰਦਰ ਕੋਈ ਹੁੰਦਾ ਚਲੋ ਆਪਦਾ ਇੰਡੀਆ ਤੋਂ ਮੰਗਵਾਉਂਦਾ ਕੋਈ ਕਿਵੇਂ ਕਰਦਾ ਹੁਣ ਮਹੀਨੇ ਬਾਅਦ ਗੱਲ ਕਰਦਾ ਜੀ ਆਪਦੇ ਘਰੇ ਘਰਦਿਆਂ ਨੂੰ ਚਲੋ ਘਰਦੇ ਵੀ ਇਧਰੋਂ ਮਰਦੇ ਜੀ ਇੱਕ ਹਿਸਾਬ ਦੇ ਟੈਨਸ਼ਨ ਦੇ ਵਿੱਚ ਹੀ ਮਰਦੇ ਆ ਜੀ ਕਿਉਂਕਿ ਨਾ ਪੁੱਤ ਫਸਿਆ ਹੁੰਦਾ ਉੱਥੇ ਹੀ ਨਿਕਲਦਾ ਨਹੀਂ ਬੰਦਾ ਜੀ ਇੱਕ ਟੈਨਸ਼ਨਾਂ ਹੁੰਦੀਆਂ ਪੈਸਾ ਵੀ ਲੱਗਦਾ ਜੀ ਇੱਕ ਟੈਨਸ਼ਨ ਹੋ ਜਾਂਦੀ ਹੈ ਜੀ ਬੰਦਾ ਫਸਿਆ ਕਰਕੇ ਜੀ ਉੱਥੇ ਕੀ ਹੁੰਦਾ ਜੀ ਮਤਲਬ ਇੱਕ ਤਾਂ ਬੰਦੇ ਦੇ ਆਪਦੇ ਟੈਨਸ਼ਨ ਹੁੰਦੀ ਹੈ ਜੀ ਪਰ ਹਰੇਕ ਬੰਦਾ ਉਸ ਇੱਕ ਦੂਜੇ ਦਾ ਸਹਾਰਾ ਹੁੰਦਾ ਜੀ ਉੱਥੇ ਕੋਈ ਮੰਨ ਲਓ ਜੀ ਇੱਕ ਬੰਦੇ ਟੈਨਸ਼ਨ ਲਓ ਦੂਜਾ ਬੰਦਾ ਨਾਲ ਬਹਿ ਕੇ ਗੱਲਬਾਤ ਕਰਕੇ ਜੀ ਇੱਕ ਦੂਜਾ ਹਰੇਕ ਬੰਦਾ ਉੱਥੇ ਪੰਜਾਬੀ ਦਾ ਇੱਕ ਦੂਜੇ ਦਾ ਸਹਾਰਾ ਜੀ ਉੱਥੇ ਅੰਦਰ ਹੋਰ ਉੱਥੇ ਹੀ ਲੜਾਈ ਵੀ ਬਹੁਤ ਹੁੰਦੀ ਅੰਦਰ ਹੀ ਹੁਣ ਕਿਉਂਕਿ ਲਾ ਲਓ ਤੁਸੀਂ ਇੱਕ ਇੱਕ ਰੂਮ ਆ ਜੀ ਵੱਡਾ ਹਾਲ ਆ ਜੀ ਉਹਦੇ ਵਿੱਚ ਕਮ ਸੇ ਕਮ ਜੀ 11-12 ਗੱਡੀਆਂ ਦੇ ਹੁੰਦੇ ਜੀ ਹੁਣ ਇੱਕ ਓਵਨ ਆ ਜੀ ਇੱਕ ਓਵਨ ਦੇ 122 ਜਣੇ ਹੁੰਦੇ ਜੀ ਇੱਕ ਓਵਨ ਦੇ ਵਿੱਚ ਆਪਾਂ ਚੀਜ਼ ਬਣਾਉਣੀ ਹੈ ਜੀ ਮੈਗੀ ਦੇ ਹਰੇਕ ਹੁਣ ਮੈਗੀ ਬਣਾਉਂਦਾ ਜੀ ਉੱਥੇ ਜ਼ਿਆਦਾਤਰ ਮੈਗੀ ਮਿਲਦੀ ਹੈ ਜੀ ਅੰਦਰ ਮੈਗੀ ਖਾਂਦੇ ਕਿਉਂਕਿ ਰੋਟੀ ਦੇ ਵਿੱਚ ਤਾਂ ਕੁਛ ਆਉਂਦਾ ਨਹੀਂ ਗਈ ਰਾਤ ਨੂੰ ਬਣਾਉਣੀ 10 ਵਜੇ ਦਾ ਉਹਨਾਂ ਦਾ ਟਾਈਮ ਹੁੰਦਾ ਜੀ ਉਹਨਾਂ ਨੇ ਲਾਈਟ ਆਫ ਕਰ ਦੇਣੀ ਹੈ ਜੀ ਜਿਹੜੇ ਓਵਨ ਹੁੰਦੇ ਜੀ ਉਹਨਾਂ ਨੇ ਬੰਦ ਕਰ ਦੇਣੀ ਓਵਨ ਚੱਕ ਕੇ ਲੈ ਜਾਣੀ ਟੀਵੀ ਬੰਦ ਕਰ ਦੇਣੀ ਉਹਨਾਂ ਨੇ ਉਹ ਬਸ 10 ਵਜੇ ਤੱਕ ਜਿਹੜੀ ਬਣ ਗਈ ਬਾਕੀ ਕੱਚੀ ਖਾ ਕੇ ਗੁਜ਼ਾਰਾ ਕਰਦੇ ਜੀ ਸੌਂਦੇ ਪਰ ਓਵਨ ਪਿੱਛੇ ਲੜਾਈ ਹੋ ਜਾਂਦੀ ਜੀ ਉੱਥੇ ਕਿਉਂਕਿ ਅਲੱਗ ਅਲੱਗ ਕੰਟਰੀਆਂ ਦੇ ਹੁੰਦੇ ਜੀ ਉੱਥੇ ਲੜ ਪੈਂਦੇ ਜੀ ਅੰਦਰ ਬਹੁਤ ਕੁਛ ਹੁੰਦਾ ਜੀ ਅੰਦਰ ਕੋਈ ਕਈ ਵਾਰੀ ਫੋਨ ਪਿੱਛੇ ਲੜਾਈ ਹੋ ਜਾਂਦੀ ਹੈ ਜੀ ਕਿਉਂਕਿ ਫੋਨ 10 ਵਜੇ ਉਹਨਾਂ ਨੇ ਫੋਨ ਆਫ ਕਰ ਦੇਣੇ ਘਰੇ ਗੱਲ ਕਰਨੀ ਹੁੰਦੀ ਆ ਉਧਰ ਰਾਤ ਹੁੰਦੀ ਆਪਣੇ ਤਾਂ ਦਿਨ ਹੁੰਦਾ ਜੀ ਉਸ ਹਿਸਾਬ ਨਾਲ ਗੱਲ ਕਰਨੀ ਹੁੰਦੀ ਹੈ ਜੀ ਕਿਉਂਕਿ ਹੋਰਾਂ ਕੰਟਰੀਆਂ ਦਾ ਅੱਡੋ ਅੱਡ ਟਾਈਮ ਦਾ ਸਿਸਟਮ ਹੈ ਜੀ ਆਪਣੇ ਹੁੰਦਿਆਂ ਦਾ ਫਰਕ ਹੀ ਲਾ ਲਓ ਜੀ ਉੱਥੋਂ ਦਾ ਇੱਕ ਹਿਸਾਬ ਦਾ
जे तुहाडी गल करिए एडवोकेट की, तुसीं उत्थे कित्ते तां तुहानूं इंडियन एडवोकेट मिले या तुहाडे कौन से उत्थे एडवोकेट? हाँ जी एडवोकेट उत्थे इंडियन भी हैगे जी अपने, बहुत अपने पंजाब दे भी हैगे जी बहुत, बाकी ला लो जी पाकिस्तान दे एडवोकेट वख वखरे एडवोकेट आई, क्योंकि ज़्यादातर तो जी एडवोकेट का काम उत्थे बॉन्ड लेना ही हुंदा जी, पेपर ला के सारे अंदर देने जज नूं, जज ने बॉन्ड पाउणा जी। तो एडवोकेट सारे दे सही सीगे जी, एडवोकेट का किसी का कोई कसूर नहीं सीगा, बाकी वो जज दे डिपेंड सीगा जी, जज ने बॉन्ड ही नहीं सुनाया जी किसी नूं, ना तो वकील दी सुनदा सीगा जी, वकील तो बोलते नहीं सीगे जी उहदे अगे, क्योंकि वो उन्हां दा हुंदा जी मतलब भी उन्होंने जग वकील नहीं बोलना हुंदा जी अगे जज दे, एक कला बॉन्ड मंग सकदा जी वकील, क्योंकि साढ़े तो कोई है नहीं सी जी, जां कोई हो गई जां इस कोलों उन्हें बॉन्ड नहीं दिता जी, साढ़े तो कोई है ही नहीं सी जी गलबात, साढ़े तो बयान हुंदे जी, मेन तो गल बयान दी जी, बयान पास सी गई साड़े तो ऑब्जेक्शन भी कोई आई जी है नहीं सी जिहदे करके सानूं बॉन्ड ना दिता जाए, जां कोई ग्रंटर दे कागज गलत होण जां कुछ भी होवे, साडा सारा कुछ सही सी जी, सारा कुछ सही, सानूं जज ने साढ़े सारे कागज जदों वेखे उन्हें आखिया सारा कुछ सही है जी, सानूं मैं बॉन्ड नहीं दे सकते भी सानूं आदि कंट्री जाना पैना वापस, क्योंकि जो अंदर आईस वाले आते इमीग्रेशन वाले वो हफ्ते बाद आते जी, वो गल सुनते उन्होंने जो असं दसते साडे नाल मतलब की होगा जी अगे, साड़ी वो भी नहीं गल सुनते थे, वो भी एक गल कहते भी इंडियन लिए मतलब भी तुम थोड़ा वापस ही जाना पैना जी, बहुत मुंडे वापस आए जी बुला लो कोई सितंबर तक मुंडे आते रहे, असं गए उ मार्च गए जो जेल च जी अगली जेल गए जी, उद बस सितंबर तक मुंडे उत्थे आते रहे सारे डिपोर्ट ही हो गया जी वापस, जो बुला लो कोई हज़ार के पिछे कोई 100 मुंडा निकल आना बार जी की बड़ी ज्यादा किस्मत चंगी है जी, उन्होंने बाद जाके कोर्टा चेंज हो गई, उन्होंने कैलीफोर्निया कोर्ट हो गई, साड़ी न्यू मैक्सिको मतलब कोर्ट सी जी, सानू तो बॉन्ड पिया नहीं, उन्होंने बॉन्ड पै गया, चलो उन्होंने किस्मत ज्यादा चंगी सी, चलो उन्होंने चलो मेहनत पल्ले पै गई, बाकी जो है सेम साडा जी उन्होंने बयान पास, साढ़े भी बयान पास सके, साढ़े थोड़ी जी कोर्ट नहीं चेंज, साढ़े जज कोई गंदे थे सानू बॉन्ड नहीं पाए, उन्होंने वापस करता जी। उन्होंने जे गल करिए तुहाडे परिवार वाले जिद्दां पिछे पंजाब दे विच सी तां तुहाडी गलबात फिर उन्हां दे नाल किदों किदों हुंदी सी, या फोन तुहाडे कोल मोबाइल तुहाडे कोल सी उस टाइम उत्थे जदों तुसीं गए इत्थों दी, ते घरे जदों तुहाडी गल होई तां उह किस समें गल होई? मेरी मतलब उत्थे हुंदा इक ना मतलब हफ्ते बाद हुंदा जी बणिया हुंदा जी अपना अपना एक दिन कंटीन का बनया हुंदा जी, हरेक बैरक का ही अड्डो अड्ड बैरक बन गया जी, हफ्ते हफ्ते एक दिन हुंदा जी बैरक च मतलब अपना उस ना कंटीन के कार्ड आ दस दस दिन वह कार्ड लिया के जी आप मतलब कंध के फोन लगे होंगे अंदर ही बैरक के उतो आप गल कर सकते इंडिया मतलब इंडिया लाना या बहर जिते भी गल करनी, मैं ज़्यादातर महीने बाद ही गल कर दी, क्योंकि कार्ड थोड़ा महंगा हों, दस हज़ार का कार्ड हों जी, तो वह कार्ड लेना जी अंदरों फिर जी महीने बाद गल करनी, जो मतलब कोई आदि वकील बारे गल करनी या कुछ भी दसनी होंगी उदों गल दसनी बहर ही, क्योंकि उत्थे का कार्ड सस्ती पैंदी सी बहर यूएस तो यूएसए ही, जिहड़ी इंडिया कॉल अप करते सी उह कार्ड दे नाल चार मिनट गल हुंदी सी दस लाख दे कार्ड नाल, उह ना तो फिर गल पूरी हुंदी सी ना ही हाल चाल पुछा जांदा सी, तो ज़्यादातर कॉन्फ्रेंस ला के जां फिर बाहरों एक फोन दे विच पैसे पै जांदे जी, उह तुहानूं पता जिहदा कोई होवे उही पाउंदा जी, जिहदा कोई ना होवे उहदा कोई पाउंदा नहीं, बाकी यार दोस्त हैगे सी मेरे उत्थे जी उन्होंने चलो हैल्प की बहुत जी, पैसे पाते रहे जी बाहरों रिश्तेदार हैगे सी, तो बाकी जिन्हों का कोई है नहीं गई उन्होंने बहुत बुरा हाल हों, चले दो महीने गल भी नहीं करते घर, फिर अपने मुंडे ही होंगे एक दूसरे की हैल्प करते घर गल कराते जी किसी की, कोई घर कहता भी उन्होंने घर मुंडे फोन ला के दस दौ भी ठीक ठाक है जी, ए ही होंगे जी, बाकी ज़्यादातर तो लोग उत्थे मुकरते जी किसी के कोई मामे का मुंडा मुकर गया जी उत्थे जाके बॉन्ड भरन तो, जां कोई पैसे लाने तो कोई पैसा नहीं पाँदा जी अंदर उत्थे, बहुत बुरा हाल है जी, इतों इतों कहते तेरी मदद करा जी, बहुत बंदे साढ़े नाल मुंडे हैगे जी उत्थे जिन्हां नूं कहा जी थोड़ी मदद करांगे तुसीं आ जाओ उत्थे जाके वो बंदे फोन चक्कर मार जांदे, अजिहा सिस्टम है तां पवनदीप ये नहीं तुहानूं कदे महसूस हुंदा कि जिन्ने पैसे तुसीं इलीगल वे दे दित्ते उत्थे जाण लई तां कदे ये नहीं सोचिया कि जे तुसीं इत्थे उह पैसा किते इनवैसटमेंट करदे किसी बिजनेस दे विच या कोई होर किसी किते दे विच तां उह तुहानूं ज़्यादा फलित होना सी फलदायक होना सीगा? हुण तां मैडम हुंदा जी जदों मतलब सट खा लैने हाँ जी, क्योंकि उदों पहलां मैं खेती करदा सी जी चार पाँच साल, मैं तुहाडी जमीन किन्नी है? जमीन मेरे कोल जी 6.5 किले जमीन सी जी, दो भरा सी असीं, दूजा भरा मेरा डबई सी जी पहलां, तां फिर जिहड़े पैसे तुसीं लाए होणगे उह भी कितों कर्जा चक के या कोई जमीन गहने करके? हाँ जी जमीन गहने करके मतलब लाए जी पैसे कीता जी सारा सिस्टम, पहलां भरा बाहर सीगा डबई सीगे ड्राइवरी करदा सीगा जी, उधरों आ गया जी फिर मैं तो तुर गया जी बाहर, उह चलो इह हुंदा जी चलो दो जणे भी इक बंदा बाहर सैट हो जूगा जी, क्योंकि इतने तो थोड़ा पता ही हूँ तो आप किसानों भी कि कुछ हो ही जाए, चलो अभी तो पहले गए हूँ तुम वेखी जाने जी फसलों का मुल नहीं मिलता जी, बीमारियां इनिया जी फसलों स्प्रेयां के पैसे खर्चा खर्चा पूरा आता जी, क्योंकि मैं भी चार पाँच साल वाही की जी कुछ नहीं बचता जी, आप सारा कुछ वेखी जाने जी,
ਬਾਕੀ ਇਹ ਹੁੰਦਾ ਜੀ ਹਰੇਕ ਬੰਦਾ ਜ਼ਿੰਦਗੀ ਬਣਾਉਣ ਜਾਂਦਾ ਜੀ ਆਪਦੀ, ਕਿਉਂਕਿ ਹੁਣ ਜੋ ਵੇਖਦੇ ਹਾਂ ਜੀ ਹੁਣ ਜਦੋਂ ਜਦੋਂ ਆਪਾਂ ਘਾਟਾ ਖਾ ਲੈਂਦੇ ਉਦੋਂ ਹੁੰਦਾ ਜਦੋਂ ਆਪਾਂ ਕੋਈ ਬਿਜ਼ਨਸ ਤੋਰ ਲੈਂਦੇ, ਕਿਉਂਕਿ ਜਦੋਂ ਅਸੀਂ ਗਏ ਹਾਂ ਜੀ ਉਦੋਂ ਜਿੰਨੇ ਵੀ ਮਤਲਬ ਅੱਗੇ ਮੁੰਡੇ ਗਏ ਸੀਗੇ ਰਿਸ਼ਤੇਦਾਰ ਗਏ ਸਾਰੇ ਮੁੰਡੇ ਨਿਕਲ ਗਏ ਸੀ ਬਾਹਰ, ਇਸ ਤੱਕ ਵੀ ਜਿਹੜੇ ਬਿਆਨ ਫੇਲ ਹੋਏ ਸੀ ਨਾ ਉਹ ਵੀ ਬਿਆਨ ਪਾਸ ਹੋ ਕੇ ਬਾਹਰ ਨਿਕਲ ਗਏ ਸੀਗੇ। ਸਾਨੂੰ ਇਹ ਸੀਗਾ ਜਿਹੜੇ ਬਿਆਨ ਫੇਲ ਵਾਲੇ ਬੰਦੇ ਨਿਕਲੀ ਜਾਂਦੇ ਜੀ ਫਿਰ ਪਾਸ ਵਾਲੇ ਬੰਦੇ ਤਾਂ ਨਿਕਲਣਾ ਹੀ ਹੈ ਉਹਨਾਂ, ਪਰ ਉਹ ਸਾਡੀ ਤਾਂ ਕਿਸਮਤ ਹੀ ਲਾ ਲਓ ਵੀ ਕੋਈ ਜਾਂ ਕੋਈ ਲਾ ਲਓ ਸਖਤਾਈ ਨਹੀਂ ਲਾ ਲਓ ਵੀ ਸਾਰੇ ਬੰਦੇ ਦੀ ਕਿਸਮਤ ਹੀ ਖਰਾਬ ਹੋ ਗਈ। ਮੇਰੇ ਨਾਲ ਇਹੋ ਜਿਹੇ ਮੁੰਡੇ ਵੀ ਮੁੰਡੇ ਆ ਜੀ ਜਿਨ੍ਹਾਂ ਦੇ ਘਰ ਵੀ ਵੇਖ ਗਏ, ਜਿਨ੍ਹਾਂ ਦੇ ਮਾਂ ਪਿਓ ਵੀ ਗੁਰਦੁਆਰੇ ਬੈਠੇ ਸੀਗੇ ਜੀ, ਇਹੋ ਜਿਹੇ ਮੁੰਡੇ ਮੇਰੇ ਨਾਲ ਮੁੰਡੇ ਆ ਜੀ ਵਾਰੇ ਜਿਨ੍ਹਾਂ ਦੇ 70-70 ਲੱਖ ਰੁਪਈਆ ਵੀ ਪੱਟ ਕੇ ਆਏ ਮੇਰੇ ਨਾਲ ਮੁੰਡੇ ਆ ਜੀ ਵੀ ਮੁੰਡੇ ਜਿਨ੍ਹਾਂ ਨੇ 60-60 ਲੱਖ ਰੁਪਈਆ ਲਾਇਆ ਕੇਸ ਅੰਦਰ ਲੜੇ ਜੀ, ਮਹਿੰਗੇ ਤੋਂ ਮਹਿੰਗੇ ਵਕੀਲ ਕੀਤੇ ਜੀ ਉਹਨਾਂ ਨੇ, ਵਿਚਾਰਿਆਂ ਦੀ ਜ਼ਮੀਨ ਵੀ ਵੇਚ ਗਈ ਅਤੇ ਬਣ ਰਿਹਾ ਵੀ ਕੱਖ ਨਹੀਂ ਗਈ ਅਤੇ ਖੀਰ ਇੱਕ ਵਾਪਸ ਆਉਣਾ ਪਿਆ ਜੀ ਉੱਥੇ ਕੁਛ ਨਹੀਂ ਬਣਿਆ। ਤਾਂ ਉੱਥੇ ਜਾ ਕੇ ਵੀ ਜਿਹੜੇ ਲੋਕ ਮੰਨ ਲਓ ਪਹੁੰਚ ਜਾਂਦੇ ਨੇ ਉੱਥੇ ਇਲੀਗਲ ਵੇ ਨਾਲ, ਤਾਂ ਉੱਥੇ ਉਹ ਵੀ ਤਾਂ ਇੱਕ ਤਰ੍ਹਾਂ ਦੀ ਗੁੰਮਨਾਮ ਜ਼ਿੰਦਗੀ ਜਿਉਂਦੇ, ਕਿਉਂਕਿ ਹੈ ਤਾਂ ਇਲੀਗਲ ਵੇ ਹੀ ਉਹ। ਨਹੀਂ ਉਹ ਇਲੀਗਲ ਨਹੀਂ ਹੁੰਦਾ ਜੀ, ਉਹ ਲੀਗਲ ਹੋ ਜਾਂਦਾ ਜੀ ਉੱਥੇ ਜਦੋਂ ਉਹ ਤੁਰ ਜਾਂਦੇ ਨਾ ਜੀ ਉੱਥੇ, ਮਤਲਬ ਜੱਜ ਆਪਾਂ ਨੂੰ ਬੌਂਡ ਪਾ ਕੇ ਬਾਹਰ ਕੱਢ ਦਿੰਦਾ ਜੀ, ਉਦੋਂ ਬਾਅਦ ਆਪਣਾ ਕੇਸ ਚੱਲਦਾ ਜੀ, ਆਪਣਾ ਕੇਸ ਚੱਲੇ ਮਤਲਬ ਕੋਈ ਜੱਜ ਨੇ ਆਪਾਂ ਨੂੰ ਕਈਆਂ ਦਾ ਤਰੀਕ ਨੇੜੇ ਹੀ ਪੈ ਜਾਂਦੀ ਹੈ ਜੀ, ਕੋਈ ਸਾਲ ਬਾਅਦ ਤਰੀਕ, ਕਈਆਂ ਦੀ 5-5 ਸਾਲ 6-6 ਸਾਲ ਤਰੀਕ ਦੂਰ ਪੈ ਜਾਂਦੀ, 4-4 2-2 ਸਾਲ ਦੂਰ ਪੈ ਜਾਂਦੀ ਤਰੀਕ ਜੀ, ਉਹ ਮਤਲਬ ਕੀ ਹੁੰਦਾ 2-3 ਤਰੀਕਾਂ 'ਤੇ ਬੰਦਾ ਪੱਕਾ ਹੋ ਜਾਂਦਾ ਜੀ ਉੱਥੇ। ਆਪਾਂ 2 ਮਹੀਨੇ ਜੀ ਮਤਲਬ ਨਿਕਲਦੇ ਜਾਂਦੇ ਜੀ ਆਪਾਂ, ਪਰ 2 ਮਹੀਨਿਆਂ ਬਾਅਦ ਆਪਾਂ ਨੂੰ ਵਰਕ ਪਰਮਿਟ ਆ ਜਾਂਦਾ ਜੀ 2 ਮਹੀਨੇ ਬਾਅਦ, ਜਦੋਂ ਵਰਕ ਪਰਮਿਟ ਆਪਾਂ ਨੂੰ ਮਿਲ ਜਾਂਦਾ ਜੀ ਆਪਾਂ ਉੱਥੇ ਕੰਮ ਕਰ ਸਕਦੇ, ਟਰਾਲਾ ਚਲਾ ਸਕਦੇ, ਜੋ ਮਰਜ਼ੀ ਕਰੋ ਜੀ ਉੱਥੇ, ਆਪਾਂ ਨੂੰ ਕੋਈ ਉੱਥੇ ਰੋਕ ਨਹੀਂ ਗੀ, ਕਿਉਂਕਿ ਆਪਣੇ ਮੁੰਡੇ ਸਾਰੇ ਜਾਂਦੇ ਤਾਂ ਇਸ ਕਰਕੇ ਨਾ ਜੀ, ਕਿਉਂਕਿ ਉੱਥੇ ਜਦੋਂ ਆਪਾਂ ਰਿਫਿਊਜ ਹੀ ਲੈਂਦੇ ਜੀ ਉੱਥੇ ਵੀ ਆਪਾਂ ਨੂੰ ਇੰਡੀਆ ਖਤਰਾ ਜੀ ਵੀ ਅਸੀਂ ਇੰਡੀਆ ਰਹਿ ਨਹੀਂ ਸਕਦੇ ਗੇ, ਉੱਥੇ ਜਦੋਂ ਆਪਾਂ ਜਾਂਦੇ ਹਾਂ ਜੀ ਉਹ ਆਪਾਂ ਨੂੰ ਮਤਲਬ ਮਿਲਦੇ ਆ, ਜ਼ਿਆਦਾਤਰ ਮੁੰਡੇ 3-4 ਮਹੀਨੇ ਬਾਅਦ ਨਿਕਲ ਜਾਂਦੇ ਜੀ, ਉਸ ਉਦੋਂ ਬਾਅਦ ਆਪਾਂ ਨੂੰ ਮਤਲਬ ਲਾ ਲਓ ਕੋਈ ਕੰਮ ਕਰੀ ਜਾਂਦੇ ਜੀ, ਜਾਂ ਜਿਹਨਾਂ ਦੇ ਕੜਾ ਲੱਗ ਜਾਂਦਾ ਪੈਰ 'ਚ, ਕਈਆਂ ਦੇ ਕੜਾ ਵੀ ਲੱਗ ਜਾਂਦਾ ਜੀ ਪੈਰ 'ਚ, ਉਹਨਾਂ ਨੂੰ ਥੋੜ੍ਹਾ ਜਿਹਾ ਕੰਮ ਦਾ ਮੁਸ਼ਕਿਲ ਹੋ ਜਾਂਦਾ ਜੀ। ਕੜਾ ਕਿੱਦਾਂ ਮਤਲਬ? ਕੜਾ ਮਤਲਬ ਵੀ ਉਹ ਨਾ ਘੜੀ ਟਾਈਪ ਜਾਂਦਾ ਕੜਾ ਜੀ, ਉਹ ਲੱਗ ਜਾਂਦਾ ਜੀ ਪੈਰ 'ਚ। ਅੱਛਾ, ਪਰਮਾਨੈਂਟ ਲਾ ਦਿੰਦੇ? ਨਹੀਂ ਉਹ ਪਰਮਾਨੈਂਟ ਨਹੀਂ, ਉਹ ਲਾਉਂਦੇ ਜੀ ਮਤਲਬ ਜਿੰਨਾ ਚਿਰ ਵਰਕ ਪਰਮਿਟ ਨਹੀਂ ਆਉਂਦਾ ਜੀ, ਜਾਂ ਜਿੰਨਾ ਚਿਰ ਕੇਸ ਚੱਲਦਾ ਬੰਦੇ ਨਾਲ ਜੀ। ਅੱਛਾ, ਉਹ ਕੜਾ ਲਾਉਂਦੇ ਜੀ, ਉਹ ਇਮੀਗ੍ਰੇਸ਼ਨ ਵਾਲੇ ਮਤਲਬ ਚੈੱਕ ਕਰਨ ਆਉਂਦੇ ਜੀ, ਫਿਰ ਉਹ ਹਫ਼ਤੇ ਜੇ ਇੱਕ ਦਿਨ ਹੁੰਦਾ ਜੀ ਉਹਨਾਂ ਚੈੱਕ ਕਰਨ, ਜਿੱਦਾਂ ਹੱਥ ਕੜੀ ਹੁੰਦੀ ਉਦਾਂ ਕੜਾ ਹੁੰਦਾ ਪੈਰ? ਨਹੀਂ ਉਹ ਮਤਲਬ ਨਾ ਸੈੱਲ ਮਤਲਬ ਬੈਂਡਰੀ ਪੈਂਦੀ ਜੀ ਉਹ 'ਚ, ਉਹ ਪੈਰ 'ਤੇ ਕੜਾ ਲੱਗ ਜਾਂਦਾ ਜੀ, ਉਹ ਮਤਲਬ ਜਿਹੜੇ ਬੰਦੇ ਨੂੰ ਮਤਲਬ ਜ਼ਿਆਦਾ ਹੋ ਜੇ ਛੱਕ ਚੁੱਕੋ ਜੇ, ਜਾਂ ਜਿਹੜੇ ਮਤਲਬ ਕਈ ਜੱਜ ਪਤਾ ਕਰਦੇ ਬੌਂਡ ਦੇ ਦਿੰਦੇ ਕੜਾ ਲਾਉਂਦੇ ਜੀ ਵੀ ਇਹ ਬੰਦਾ ਕੰਮ ਨਾ ਕਰ ਸਕੇ ਜਾਂ ਮਤਲਬ ਘਰੇ ਰਹੇ ਜੀ, ਕਿਉਂਕਿ ਰਿਫਿਊਜੀ ਲੈਣ ਆਏ ਹੈ ਨਾ ਜੀ, ਉਹ ਫਿਰ ਉਹ ਕੀ ਕਰਦੇ ਆ ਉੱਥੇ ਮਤਲਬ ਜੀ ਉਹ ਚੈੱਕ ਕਰਨ ਆਉਂਦੇ ਜੀ, ਹਫ਼ਤੇ 'ਚ ਇੱਕ ਵਾਰ ਚੈੱਕ ਕਰਨ ਆਉਂਦੇ ਮੇਰੇ ਖਿਆਲ ਆਪਣੀ, ਮਹੀਨੇ 'ਚ ਇੱਕ ਵਾਰ ਚੈੱਕ ਕਰਨ ਆਉਂਦੇ ਜੀ, ਉਹ ਕਿਸੇ ਦਿਨ ਵੀ ਆ ਸਕਦੇ ਚੈੱਕ ਕਰਨ ਘਰੇ ਵੀ ਬੰਦਾ ਘਰੇ ਪ੍ਰੈਜੈਂਟ ਚਾਹੀਦਾ ਜੀ ਉਸ ਟਾਈਮ ਜੋ ਚੈੱਕ ਕਰਨ ਆਉਂਦੇ ਜੀ, ਉਹ ਫਿਰ 2-4 ਵਾਰੀ ਆਉਂਦੇ, ਕਈ ਵਾਰ ਕੜਾ ਲਾ ਦਿੰਦੇ, ਦੂਜੀ ਤੀਜੀ ਵਾਰ ਕੜਾ ਲਾ ਦਿੰਦੇ, ਕੱਟ ਦਿੰਦੇ ਕੜਾ, ਉਹ ਕਈਆਂ ਦੇ ਕੜਾ ਲੱਗ ਜਾਂਦੇ, ਉਹ ਜ਼ਿਆਦਾਤਰ ਵਕੀਲ ਕੜਾ ਲਵਾ ਵੀ ਦਿੰਦੇ ਜੀ ਵਕੀਲਾਂ ਦੇ ਸਿਰ 'ਤੇ ਹੁੰਦਾ ਜੀ ਉਹ, ਅਤੇ ਉਦੋਂ ਬਾਅਦ ਜੀ ਉਹ ਮਤਲਬ ਜ਼ਿਆਦਾ ਤਾਂ ਆਪਣੇ ਬੰਦੇ ਕੰਮ ਕਰਦੇ ਆ ਜੀ, ਕਿਉਂਕਿ 2 ਮਹੀਨਿਆਂ ਬਾਅਦ ਜਾਂ 3 ਮਹੀਨਿਆਂ ਬਾਅਦ ਵਰਕ ਪਰਮਿਟ ਮਿਲ ਜਾਂਦਾ ਜੀ, ਉਦੋਂ ਬਾਅਦ ਮੁੰਡੇ ਟਰਾਲਾ ਵੀ ਚਲਾਉਂਦੇ ਜੀ, ਮੋਕਸੀਕੋ ਵੀ ਜਾਂਦੇ, ਟਰਾਲਾ ਟਰੂਲਾ ਲੈ ਕੇ ਜੀ, ਬਾਕੀ ਸਾਰੇ ਉੱਥੇ ਕਰੀ ਜਾਂਦੇ, ਜਦੋਂ ਬੰਦਾ ਕੇਸ ਮਤਲਬ ਜਾਂ ਜੱਜ ਤਰੀਕ ਬਾਂਧਦਾ ਜੀ, ਉਹ ਤਾਂ ਪਹਿਲੀ ਤਰੀਕ ਜੱਜ ਫੈਸਲਾ ਦੇ ਦੇਈ ਜਾਂ ਦੂਜੀ ਦੇ ਦੇ ਅੱਗੇ ਸਾਲ ਤਰੀਕ ਹੋਰ ਪਾ ਦੇ ਜੀ, ਉਦੋਂ ਬਾਅਦ ਬੰਦਾ ਪੀ ਆਰ ਹੋ ਜਾਂਦਾ ਜੀ, ਉਦੋਂ ਬਾਅਦ ਫਿਰ ਆਪਾਂ ਉਹ ਹੁੰਦਾ ਜੀ ਰਿਫਿਊਜ ਹੀ ਹੁੰਦੀ, ਆਪਾਂ ਨੂੰ ਰਹਿਣਾ ਉੱਥੇ ਪੈਂਦਾ ਜੀ ਆਪਾਂ ਨੂੰ, ਕਿਉਂਕਿ ਉਹ ਆਪਣਾ ਰਿਫਿਊਜੀ ਲਈ ਹੁੰਦੀ, ਸਾਨੂੰ ਇੰਡੀਆ ਖਤਰਾ, ਆਪਾਂ ਆਉਣ ਦਾ ਥੋੜ੍ਹਾ ਔਖਾ ਹੋ ਜਾਂਦਾ ਜੀ, ਉੱਥੇ ਜਿਵੇਂ ਮਰਜ਼ੀ ਰਹੋ ਜੀ, ਕੰਮ ਕੁੰਮ ਕਰੋ, ਜੋ ਮਰਜ਼ੀ ਕਰੋ ਜੀ, ਉੱਥੇ ਸਾਰੇ ਰਹੀ ਜਾਂਦੇ ਜੀ ਉੱਥੇ। ਤਾਂ ਹੁਣ ਆਖਰੀ ਇੱਕ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਦਰਸ਼ਕ ਤੁਹਾਨੂੰ ਇਸ ਵਕਤ ਸੁਣ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਆਖਰੀ ਮੈਸੇਜ ਮੈਡਮ ਇਹੀ ਦੇਵਾਂਗੇ ਜੀ ਵੀ 2 ਨੰਬਰ 'ਚ ਨਾ ਜਾਓ, 1 ਨੰਬਰ 'ਚ ਜਾਓ, ਕਿਉਂਕਿ ਜਿਹੜੀ ਡੌਂਕੀ ਇੱਕ ਦੂਜੀ ਜ਼ਿੰਦਗੀ ਹੈ ਜੀ ਬੰਦੇ ਦੀ, ਕਿਉਂਕਿ ਇਹ ਦੂਜਾ ਜਨਮ ਇੱਕ ਹਿਸਾਬ ਦਾ ਬੰਦੇ ਨੂੰ ਮਿਲਦਾ ਜੀ, ਜੋ ਔਖਿਆਈਆਂ ਰਾਹ ਜੋ ਆਪਾਂ ਸਭ ਕੁਝ ਵੇਖ ਕੇ ਜੋ ਵੇਖ ਕੇ ਉਹਨਾਂ ਨੂੰ ਪਤਾ ਹੁੰਦਾ ਜੀ ਵੀ 2 ਨੰਬਰ ਦਾ ਤਰੀਕਾ ਨਾ ਅਪਣਾਓ, 1 ਨੰਬਰ 'ਚ ਜਾਓ, ਸਬਰ ਕਰਕੇ ਜਾਓ, 1 ਨੰਬਰ 'ਚ ਜਾਓ, 2 ਨੰਬਰ ਦਾ ਤਰੀਕਾ ਨਾ ਅਪਣਾਓ।